ਤੁਸੀਂ ਸਬਸਕ੍ਰਾਈਬ ਕਰੋ ਇਸ MH1 ਕੰਟੀਨੀ ਮੰਡੀਰ ਦੇ ਆਫੀਸ਼ੀਅਲ YouTube ਚੈਨਲ ਨੂੰ, ਬੈਲ ਆਈਕਨ ਨੂੰ ਪ੍ਰੈਸ ਕਰਕੇ ਤੁਹਾਨੂੰ ਸਾਰੀਆਂ ਨੋਟੀਫਿਕੇਸ਼ਨਸ ਮਿਲ ਜਾ ਕਰਨਗੀਆਂ, ਸੋ ਗੋ ਐਂਡ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ, ਲੈ ਕੇ ਹਾਜ਼ਰ ਹੋ ਚੁੱਕਾ ਤੁਹਾਡੇ ਸਾਰਿਆਂ ਦਾ ਫੇਵਰੇਟ ਸ਼ੋਅ ਦਾ ਨਾਮ ਹੈ ਜੀ ਕੰਟੀਨੀ। ਬਹੁਤ ਪਿਆਰ ਅਦਬ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਵਨੀਤ, ਔਰ ਅੱਜ ਅਸੀਂ ਆ ਪਹੁੰਚੇ ਹਾਂ ਜੀ ਪਿੰਡ ਬਾਦਲ, ਦਸ਼ਮੇਸ਼ ਗਰਲਸ ਕਾਲਜ, ਬਹੁਤ ਸ਼ਾਨਦਾਰ ਕੈਂਪਸ। ਵੈਸੇ ਤਾਂ ਬਾਦਲ ਪਿੰਡ ਬਾਰੇ ਦੁਨੀਆਂ 'ਚ ਵੱਸਦੇ ਹਰੇਕ ਪੰਜਾਬੀ ਨੂੰ ਪਤਾ ਹੈ ਜੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਮਾਣਯੋਗ ਉਹਨਾਂ ਦਾ ਇਹ ਪਿੰਡ ਹੈ ਜੀ। ਸੋ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ, ਪਹਿਲੀ ਵਾਰੀ ਅਸੀਂ ਇੱਥੇ ਸ਼ੂਟ ਕਰਨ ਲੱਗੇ ਹਾਂ, ਔਰ ਬਹੁਤ ਇਸ ਕੈਂਪਸ ਬਾਰੇ ਸੁਣਿਆ। ਇਸ ਕੈਂਪਸ ਦੀ ਗੁੱਡਵਿਲ ਹੈ, ਜਦੋਂ ਇਹ ਆਪਣਾ ਜ਼ੋਨਲ ਫੈਸਟੀਵਲ ਹੁੰਦੇ ਨੇ ਜਾਂ ਇੰਟਰ ਜ਼ੋਨਲ ਫੈਸਟੀਵਲ ਹੁੰਦੇ ਨੇ, ਸੋ ਮੇਰੀਆਂ ਭੈਣਾਂ ਜਿਹੜੀਆਂ ਇੱਥੇ ਪੜ੍ਹਦੀਆਂ ਨੇ, ਜਿਹੜੀਆਂ ਇੱਥੇ ਵਿਦਿਆਰਥਣਾਂ ਨੇ, ਇਹਨਾਂ ਨੇ ਬਹੁਤ ਸਾਰੇ ਮੱਲਾਂ ਮਾਰੀਆਂ ਨੇ, ਬਹੁਤ ਇਨਾਮ ਜਿੱਤੇ ਨੇ। ਸੋ ਟੈਲੈਂਟ ਹੁਣ ਕਿੰਨਾ ਕੁ ਹੈ ਸ਼ੋਅ ਦੇ ਜ਼ਰੀਏ ਅੱਜ ਆਪਾਂ ਪਹਿਲੀ ਵਾਰ ਦੇਖਣਾ, ਸੋ ਜ਼ੋਰਦਾਰ ਤਾੜੀਆਂ ਪਹਿਲਾਂ ਆਪਣੇ ਲਈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਵੇਂ ਲੱਗਿਆ ਸਾਡੇ ਕਾਲਜ 'ਚ ਆ ਕੇ? ਹਜੇ ਤਾਂ ਆਏ ਹਾਂ ਜੀ। ਨਹੀਂ ਨਹੀਂ ਆਏ ਤਾਂ ਪਹਿਲਾਂ ਵੀ, ਫਿਰ ਵੀ ਦੇਖਿਆ ਹੋਣਾ, ਕਿਵੇਂ ਲੱਗਿਆ ਫਿਰ ਵੀ? ਬਹੁਤ ਵਧੀਆ, ਬਹੁਤ ਵਧੀਆ। ਤੁਹਾਡਾ ਨਾਮ ਜੀ? ਮੇਰਾ ਨਾਮ ਜਸਪ੍ਰੀਤ ਕੌਰ। ਓਕੇ ਜੀ। ਤੇ ਮੈਂ BA ਸੈਕੰਡ ਈਅਰ ਦੀ ਵਿਦਿਆਰਥਣ ਆ। ਓਕੇ ਜੀ। ਹਾਂਜੀ, ਕਲਾਸ ਤਾਂ ਮੈਂ ਪੁੱਛੀ ਨਹੀਂ। ਫਿਰ ਮੈਂ ਦੱਸੀ ਵੈਸੇ ਦੱਸ। ਹਾਂਜੀ, ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਮਾਨਸਾ ਤੋਂ। ਮਾਨਸਾ ਤੋਂ? ਹਾਂਜੀ। ਤੇ ਇੱਥੇ ਸੈਕੰਡ ਈਅਰ 'ਚ? ਹਾਂਜੀ। ਓਕੇ, ਅੱਗੇ ਏਮ ਕੀ ਹੈ ਜ਼ਿੰਦਗੀ ਦਾ? PhD ਪੰਜਾਬੀ। ਇੱਥੇ ਰੱਖ, ਇੱਥੇ ਰੱਖ। ਬਹੁਤ ਵਧੀਆ, ਬਹੁਤ ਸੋਹਣਾ ਸੁਪਨਾ ਬੀਜਿਆ ਤੁਸੀਂ, ਤੇ ਮਾਲਕ ਜ਼ਰੂਰ ਤੁਹਾਡੇ ਸੁਪਨੇ ਪੂਰੇ ਕਰੇ। ਧੰਨਵਾਦ। ਹੋਰ ਤੁਸੀਂ ਨਾਲ ਨਾਲ ਜੇ ਮੈਂ ਗੱਲ ਕਰਾਂ ਕਲਚਰਲ ਐਕਟੀਵਿਟੀਜ਼ ਵਾਲੇ ਪਾਸੇ, ਤੁਸੀਂ ਕਿੱਧਰ, ਤੁਹਾਡਾ ਰੁਝਾਨ ਕਿੱਧਰ ਹੈ? ਮੈਂ ਜਦੋਂ ਯੂਥ ਫੈਸਟੀਵਲ ਹੁੰਦਾ ਉਹਦੇ ਵਿੱਚ ਕਵਿਤਾ ਉਚਾਰਨ, ਮੁਹਾਵਰੇਦਾਰ ਵਾਰਤਾਲਾਪ, ਸਕਿੱਟ, ਭੰਡ ਤੇ ਪਲੇ ਦੇ ਵਿੱਚ ਜਿਹੜਾ ਭੰਡ, ਬੱਲੇ ਮੇਰੀ ਭੈਣ, ਕਿਆ ਬੋਲਾਂ, ਭੰਡ ਨੂੰ ਭੰਡ ਟੱਕਰੇ, ਬਹੁਤ ਵਧੀਆ, ਬਹੁਤ। ਤੇ ਕੀ ਕੀ ਪੇਸ਼ ਕਰੋਗੇ? ਜੋ ਤੁਸੀਂ ਕਹੋਗੇ, ਜੋ ਤੁਸੀਂ ਕਰਨਾ ਚਾਹੁੰਦੇ ਹੋ। ਡੰਡੇ ਅਰਗੀ ਤੌਰ ਤੇ ਡੰਡੇ ਅਰਗੀ ਲਮੱਸੇ ਵਾਲੇ ਦਿਨ ਆਟੇ ਤੋਂ ਟੋਪੀਆ ਲੈ ਗਈ, ਤੇ ਜਦੋਂ ਮੰਗਿਆ ਖੜੀ ਖੜੋਤੀ ਮੁੱਕਰ ਗਈ, ਅਕੇ ਮੈਂ ਕਦੋਂ ਲਿਆਈ ਸੀ, ਪੈਰਾਂ ਤੇ ਪਾਣੀ ਨੀ ਪੈਣ ਦਿੱਤਾ। ਮਾੜੀ ਗੱਲ ਹੈ ਭੈਣੇ, ਮੰਗੀ ਚੀਜ਼ ਤਾਂ ਮੋੜਨੀ ਚਾਹੀਦੀ ਆ, ਅੱਗੇ ਲੇਖਾ ਮਾਮਾ ਧੀਆਂ ਦਾ ਨੀ, ਚੱਲ ਛੱਡ, ਤੂੰ ਹੀ ਚੁੱਪ ਕਰ ਜਾ, ਮਿੱਟੀ ਪਾ। ਨੀ ਕਿਹੜੀ ਪੁੱਤਾਂ ਪਿੱਟੀ ਗਈ ਸੀ ਤੁਹਾਡੇ ਘਰ ਆਟਾ ਮੰਗਣ, ਵੱਡੀ ਸਰਮਾਏਦਾਰਨੀ ਦੇ ਘਰ ਲਤਰੋ ਦੀ ਜਵਾਨ ਵੇਖ ਕਿਵੇਂ ਕੈਂਚੀ ਵਾਂਗੂ ਚੱਲਦੀ ਹੈ। ਨੀ ਭੈਣੇ, ਤੜਕੇ ਤੋਂ ਲੈ ਕੇ ਹੱਥਾਂ ਤੀਕੇ ਇਹਨਾਂ ਦਾ ਸਾਰਾ ਟੱਬਰ ਸਾਡਾ ਬੇੜਾ ਨੀ ਮੈਂ ਕਰੀ ਰੱਖਦਾ, ਕਦੇ ਕੈਂਚੀ ਦੇ ਦਿਓ, ਕਦੇ ਸੱਬਲ ਦੇ ਦਿਓ, ਕਦੇ ਸਾਈਕਲ ਦੇ ਦਿਓ, ਨੀ ਤੁਹਾਡੇ ਹੈ ਕੀ, ਸੱਤਾਂ ਚੁੱਲ੍ਹਿਆਂ ਦੀ ਸਵਾਹ ਭੰਗ ਭੋਜਦੀ ਹੈ ਭੰਗ। ਨੀ ਬੰਤ, ਨੀ ਭੋਲੀ ਕਿਉਂ ਲੜੀ ਜਾਂਦੀ ਹੋ, ਨੀ ਉਹ ਦੇਖ ਨੀ ਆਪਣੀ ਮੋਹ ਵੀ ਬਣੀ ਜਾਂਦੀ ਹੈ, ਨੀ ਲੋਟ ਹੋ ਕੇ ਖੜ ਜਾ। ਨੀ ਮੋਹ ਵੀ ਵਾਲਾ ਤਾਂ ਆਪਣੇ ਮੰਨੀ ਲਾਈ ਖੜਾ, ਭੋਲੀ ਲੋਟ ਹੋ ਜਾਣੀ, ਮੈਂ ਭਰਾਵਾ ਹੋਰ ਕਿਸੇ ਮੰਨੀ ਕਰ ਲਾ, ਮੈਨੂੰ ਤਾਂ ਸੰਗ ਜੀ ਆਈ ਜਾਂਦੀ ਆ। ਬਹੁਤ ਵਧੀਆ, ਬਹੁਤ। ਤੁਹਾਡਾ ਕੀ ਨਾਂ ਜੀ? ਰਮਨਦੀਪ। ਰਮ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਥੈਂਕ ਯੂ ਸੋ ਮਚ, ਗੋਡ ਬਲੈਸ ਯੂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ? ਸੁਖਮਨਜੋਤ ਕੌਰ। ਸੁਖਮਨਜੋਤ ਕੌਰ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮਲੋਟ ਤੋਂ।
ਮਲੋਟ ਤੋਂ ਮਲੋਟ ਦੀ ਸਭ ਤੋਂ ਵਧੀਆ ਚੀਜ਼ ਕੁਛ ਨਹੀਂ ਮੈਨੂੰ ਤਾਂ ਲੱਗਦੀ ਵਾਹ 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 ਬੱਚੇ ਵਾਹ ਰੋਸ਼ਨ ਕਰੋਗੇ ਆਪਣੇ ਸ਼ਹਿਰ ਦਾ ਨਾਮ ਬੰਦਾ ਉਹੀ ਕਹਿ ਦਿਆ ਕਰੇ ਵੀ ਉੱਥੇ ਇੱਕ ਪ੍ਰਧਾਨ ਹੈ ਢਾਬੇ ਵਾਲਾ ਉਹਦੀਆਂ ਜਲੇਬੀਆਂ ਬਹੁਤ ਵਧੀਆ ਨੇ ਉਹੀ ਉਹੀ ਹੈ ਹੀ ਨਹੀਂ ਕੁਛ ਫਿਰ ਦੱਸਾਂਗੀ ਅੱਛਾ ਗੱਪ ਮਾਰਿਆ ਕਰੋ ਬੇਟਾ ਗੱਪ ਨਹੀਂ ਮਾਰਨੇ ਚਾਹੀਦੇ ਝੂਠ ਸੁੱਚ ਸੁੱਟੀ ਦਾ ਹੁੰਦਾ ਮੈਨੂੰ ਕੋਈ ਪੁੱਛ ਲੈ ਨਾ ਗੁਰਦਾਸ ਸਾਡਾ ਪਿੰਡ ਆ ਸਾਰ ਝੂਠ ਕੁਛ ਨਹੀਂ ਹੈਗਾ ਉੱਥੇ ਨਹੀਂ ਮਾਰੀ ਦੇ ਹੁੰਦੇ ਝੂਠ ਕਰਦੇ ਨੇ ਸਿਖਾਇਆ ਬਹੁਤ ਵਧੀਆ ਸਿਖਾਇਆ ਮੈਨੂੰ ਜਿੱਥੇ ਮੇਰੀ ਇੰਟਰਵਿਊ ਸੀਗੀ ਨਾ ਇੱਕ ਵਾਰ ਕਾਲਜ 'ਚ ਉਹਨਾਂ ਨੇ ਮੈਨੂੰ ਪੁੱਛਿਆ ਕਿਹੜੇ ਪਿੰਡ ਤੋਂ ਮੈਂ ਕਿਹਾ ਸਾਰ ਝੂਠ ਇਹ ਕਿਹੜਾ ਪਿੰਡ ਹੈ ਮੈਂ ਕਿਹਾ ਤੁਹਾਡੇ ਸਾਨੂੰ ਤੁਹਾਡੇ ਪਤਾ ਸਰ ਮੇਰਾ ਪਿੰਡ 'ਚ ਕੀ ਹੈ ਕਹਿੰਦੇ ਕੀ ਮੈਂ ਕਿਹਾ ਦਰਿਆ ਕਿਤੇ ਚੱਲਦਾ ਕਿਤੇ ਉਹੀ ਉਹੀ ਕਹਿੰਦੇ ਅੱਛਾ ਕਹਿੰਦੇ ਬਹੁਤ ਵਧੀਆ ਮੈਂ ਕਿਹਾ ਜਿਹੜੀ ਸਾਡੇ ਪਿੰਡ ਨੂੰ ਨਹਿਰ ਜਾਂਦੀ ਹੈ ਨਾ ਜੀ ਸਾਡੇ ਪਿੰਡ ਨੂੰ ਹੋਰਾਂ ਪਿੰਡਾਂ 20 ਪਿੰਡਾਂ 'ਚ ਨਹੀਂ ਜਾਂਦੀ ਜਿਹੜੀ ਸਾਡੇ ਪਿੰਡ ਤੋਂ ਉਹਨੇ ਕੱਟੀ ਹੋਈ ਹੈ ਸਾਰਚੂਰ ਪਿੰਡ ਅਗਲਾ ਬੋਲ ਲਿਆ ਕਹਿੰਦਾ ਹੋਊਗਾ ਵੀ ਕੁਛ ਨਾ ਕੁਛ ਹੈ ਭਾਵੇਂ ਕੁਛ ਨਹੀਂ ਚੱਕ ਤੁਹਾਡੇ ਝੂਠ ਬੋਲੋ ਬੜਾ ਮੋਹ ਕਰਦੇ ਨੇ ਯਾਰ ਬੱਚੇ ਵੀ ਨਾ ਯੂ ਆਰ ਸੋ ਨਾਈਸ ਰਵਨੀਤ ਗੋਡ ਬਲੈਸ ਯੂ ਥੈਂਕ ਯੂ ਸੋ ਮੱਚ ਸੁਪਰ ਸਟਾਰ ਨਹੀਂ ਇਹ ਤਾਂ ਨਹੀਂ ਹਜੇ ਬਣੇ ਸ਼ੈਫੀ ਜੀ ਅੰਜਲੀ ਜੀ ਗਰੀਮਾ ਜੀ ਪਾਰੁਲ ਜੀ ਨੇਹਾ ਜੀ ਪ੍ਰੀਆ ਜੀ ਤੁਹਾਡਾ ਧੰਨਵਾਦ ਵਾਹਿਗੁਰੂ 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 ਥੈਂਕ ਯੂ ਸੋ ਮੱਚ ਤਰੱਕੀ ਕੀਤੀ ਹੈ ਸਾਰਾ ਸਾਲ ਘਰ ਦੇ ਜੋਰ ਪਾਉਂਦੇ ਹੋਣਗੇ ਐਤਕੀ ਵਧੀਆ ਨੰਬਰ ਲੈਣੇ ਨੇ 1% ਨੰਬਰ ਚੱਕਤਾ ਆਪਾਂ ਹੁਣ ਆਪਾਂ ਥਰਡ ਈਅਰ ਚ ਕਿੰਨੇ ਲੈਣੇ ਨੇ ਜਿਹੜਾ ਪਿਛਲਾ ਰਿਕਾਰਡ ਕਾਇਮ ਕੀਤਾ ਉੱਥੋਂ ਤਾਂ ਆਹੀ ਆ ਰਿਹਾ ਵੀ 60-61 ਦੇ ਬਾਅਦ ਨਹੀਂ ਸਰ ਵੱਧ ਵੀ ਸਕਦੇ ਜ਼ਰੂਰੀ ਨਹੀਂ ਹੁੰਦਾ ਕਿ 63 ਆ ਸਕਦੇ ਨੇ ਅੱਗੇ ਮੈਂ ਸੋਚਿਆ ਕਹੋਗੀ ਵੀ ਵੱਧ ਵੀ ਆ ਸਕਦੇ ਨੇ 80 ਵੀ ਆ ਸਕਦੇ ਨੇ ਟਾਰਗੇਟ ਹੀ ਉੱਥੇ ਤੱਕ ਹੈ 63 ਵੀ ਆ ਸਕਦੇ ਨੇ ਪਰ ਨਹੀਂ ਨਹੀਂ ਹੌਸਲੇ ਬੁਲੰਦ ਝੰਡੇ ਗੱਡ ਕੇ ਐ 62% ਨੰਬਰ ਨਾਲ ਕੁੜੀਆਂ ਮੁੰਡੇ ਤੋਂ ਅੱਗੇ ਨੇ ਗਿਆ ਅੱਗੇ ਅੱਗੇ ਜੀ ਅੱਗੇ ਅੱਗੇ ਬਹੁਤ ਵਧੀਆ ਇੱਧਰ ਫੜਾਓ ਮਾਈਕ ਸਤਿ ਸ਼੍ਰੀ ਅਕਾਲ ਜੀ ਇੱਕ ਵੀਰਾ ਵਿਆਹ ਗਿਆ ਕਿੱਥੇ ਵਿਆਹ ਗਏ ਬਟਾਲੇ ਮਾਝੇ ਚ ਮਾਝਾ ਹੁੰਦਾ ਉਹ ਜਦੋਂ ਇੱਧਰ ਵੀਰੇ ਨੂੰ ਲੈਣ ਗਏ ਬਰਾਤ ਗਈ ਤੁਹਾਡੀ ਕਿੰਨਾ ਟਾਈਮ ਲੱਗ ਗਿਆ ਸਾਨੂੰ ਲੱਗ ਗਏ 6 ਘੰਟੇ ਭਰਜਾਈ ਦੀ ਨੇਚਰ ਕਿਦਾਂ ਦੀ ਵਧੀਆ ਬਸ ਆ ਹੁਣ ਜਿਹੜੀ ਹੱਸੀ ਹੈ ਨਾ ਬਹੁਤ ਵਧੀਆ ਸਾਨੂੰ ਪਤਾ ਲੱਗ ਗਿਆ ਬਹੁਤ ਵਧੀਆ ਚਲੋ ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਬਹੁਤ ਵਧੀਆ ਪਰਿਵਾਰ ਹੱਸਦਾ ਵਾ ਕਰੋ ਤੁਹਾਡੇ ਸਾਰੇ ਫਰੈਂਡਸ ਨੂੰ ਸਤਿ ਸ਼੍ਰੀ ਅਕਾਲ ਹੱਥ ਜੋੜੇ ਤਾਂ ਪਏ ਨੇ ਨਾਲ ਪੈਰ ਵੀ ਜੋੜ ਦਿੰਦਾ ਲੈ ਇੱਧਰ ਬੜਾਓ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਤੁਹਾਡਾ ਕੀ ਨਾਂ ਜੀ ਗਰੀਮਾ ਜੀ ਓਕੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਮੰਡੀ ਡੱਬ ਵਾਲੀ ਤੁਸੀਂ ਵੀ ਮੰਡੀ ਸੇਮ ਹਾਂਜੀ ਹਾਂਜੀ ਸਹੇਲੀਆਂ ਓਕੇ ਬਹੁਤ ਵਧੀਆ ਗੱਲ ਹੈ ਜੀ ਤੁਸੀਂ ਕਿਹੜੇ ਸਬਜੈਕਟ ਰੱਖੇ ਨੇ ਇੱਥੇ ਇੱਥੇ ਕਮਰਸ ਚ ਮੈਂ ਓਕੇ ਬੀਕਾਮ ਚ ਬੀਕਾਮ ਕਿਹੜੇ ਇਅਰ ਚ ਫਸਟ ਇਅਰ ਬੀਕਾਮ ਫਸਟ ਇਅਰ ਅੱਗੇ ਤੁਸੀਂ ਬੈਂਕਿੰਗ ਲਾਈਨ ਚ ਜਾਣਾ ਹੋ ਹਾਂਜੀ ਕਿ ਸੀਏ ਬਣਨਾ ਨਹੀਂ ਜੀ ਬੈਂਕਿੰਗ ਲਾਈਨ ਚ ਸੀਏ ਚ ਬਹੁਤ ਪੜ੍ਹਾਈ ਕਰਨੀ ਪੈਂਦੀ ਹੈ ਅੱਛਾ ਉਹ ਆਪਾਂ ਕਰ ਨਹੀਂ ਸਕਦੇ
ओके ना कोई नहीं खड़े ने 60% वाले की पता थोड़ा बेड़ी भी पार लंघा देन हां जी बेइज्जती कितनी यार मेरे भी नहीं आए 60 ता भैन मेरी मेरे तो भी अगे है तू 60 पता है कहंदे नहीं होंदे 60 किसे ध्यान दे नहीं तो कोई तो दस दे रहा है होर तू सुनया शाही 68 60 चलो ठीक है पेश की करोगे जी डांस कर रहे ਨੇ ਭੰਗੜਾ ਕੇ ਗਿੱਧਾ ਭੰਗੜਾ ਵਿਦ ਗਿੱਧਾ ਉਹ ਹੈਗਾ ਹੀ ਗਾਣਾ ਹੈ ਪਹਿਲਾਂ ਭੰਗੜਾ ਬੰਦ ਫਿਰ ਗਿੱਧਾ ਪੈਂਦਾ ਅੱਛਾ ਪਹਿਲਾਂ ਭੰਗੜਾ ਪੈਂਦਾ ਹੈ ਤੇ ਫਿਰ ਗਿੱਧਾ ਪੈਂਦਾ ਹੈ ਤੇ ਫਿਰ ਨੰਬਰ ਕਿੰਨੇ ਆਉਂਦੇ ਨੇ 60%चलो गॉड ब्लेस यू खुश रहो हमेशा चढ़दी कला चलो थैंक यू सो मच हाँ जी तुसी नाम लेने मैं आप ही मांग लेना थैंक यू सो मच मम्मी डैडी क्या बात है जिन्हें करके ऐसे सारे तुरे फिरते हैं हाँ जी सॉन्ग सुना दो प्लीज मैं सुनाना जी सुनाना मैं भी तेनू लाइक करा पर हजे मैं कहिंदी शहर नहीं गहराई उत्ते फोकस है मेरे ते कर दी गौर नहीं मैं भी तेनू लाइक करा पर हजे मैं कहिंदी शहर नहीं थैंक यू गॉड ब्लेस यू धन्यवाद इन्ने सारे मैंने गिफ्ट दिते मेरे लिए टाइम कढ़ दिओ थैंक यू सो मच हुण वक्त एक छोटे जे ब्रेक का कितना जायो मिलते हैं जी एक छोटे जे ब्रेक तो कर फिर सुनिए थोड़े अपने फेवरेट शो कंटीनी मंडीर के दशमेश गर्ल्स कॉलेज पिंड बादल पूरी रौनक लगी हुई ने बच्चों में बहुत टैलेंट है सो मैं अगले आवाज़ मारना आओ जी क्या बात है बहुत सोहना पहरावा सत्या जी बहुत सोहने लग रहे हो जी बहुत सोहना पहरावा थैंक यू पंजाब का रंग है ना जी दिखा रहे हो बहुत वधिया की नाम थोड़ा मेरा नाम कायनात है जी कायनात हाँ जी कितों बिलोंग करते हो मैं रायकोट तो रायकोट तो हाँ जी इतने फिर होस्टल हाँ जी इतने होस्टल ओके केड़ा कोर्स ज्वाइन किया जी मैं बीए फर्स्ट ईयर सेकंड ईयर देख लो जी हजे भी ਕਈ ਵਰਦੀ ਪਾਈ ਹੁੰਦੀ ਬੰਦੇ ਨੂੰ ਭੁੱਲ ਜਾਂਦਾ ਹੁੰਦਾ ਜੀ ਕਿਉਂਕਿ ਸਾਰਾ ਜੋੜ ਵਰਦੀ ਦੇ ਦਿੱਤਾ ਹੁੰਦਾ ਨਾ ਵੀ ਅੱਜ ਵਰਦੀ ਹੈ ਅੱਜ ਪੂਰਾ ਹੈ ਬੰਦੇ ਨੂੰ ਭੁੱਲ ਜਾਂਦਾ ਫਸਟ ਈਅਰ ਜਾਂ ਕਿ ਸੈਕਿੰਡ ਈਅਰ 'ਚ ਹਜੇ ਵੀ ਸੋਚ ਲਓ ਜੀ ਨਹੀਂ ਸੈਕਿੰਡ ਈਅਰ ਬੜੀ ਮਿਹਰਬਾਨੀ ਜੀ ਤੁਸੀਂ ਦੱਸਦਾ ਕਿਹੜੇ ਕਿਹੜੇ ਸਬਜੈਕਟ ਰੱਖੇ ਨੇ ਜੀ ਮੈਂ ਜੀ ਇਲੈਕਟਿਵ ਇੰਗਲਿਸ਼ ਪੋਲ ਸਾਇੰਸ ਤੇ ਮਿਊਜ਼ਿਕ ਪੋਲੀਟੀਕਲ ਸਾਇੰਸ ਹਾਂਜੀ ਅੱਛਾ ਸ਼ਾਰਟ ਫਾਰਮ ਦਾ ਜਮਾਨਾ ਨੇ ਪੋਲ ਸਾਇੰਸ ਗੁੱਡ ਮਾਰਨਿੰਗ ਵੀ GM ਸਤਿ ਸ਼੍ਰੀ ਅਕਾਲ SSA ਹੈ ਨਾ ਜੀ ਇਹ ਜਮਾਨਾ ਚੱਲ ਪਿਆ ਹਾਂਜੀ ਕੀ ਸੁਣਾਓਗੇ ਸਾਨੂੰ ਮੈਂ ਜੀ ਤੁਹਾਨੂੰ ਫੋਕ ਸੰਗ ਸੁਣਾਉਣ ਜਾ ਰਹੀ ਹਾਂ ਜੁਗਨੀ God bless you.
ਬਾਬੇ ਤੁਹਾਨੂੰ ਤਰੱਕੀ ਦੇਣ, ਬਹੁਤ ਸਾਰੀ ਬਹੁਤ ਸੋਹਣਾ ਗਾਇਆ ਤੁਸੀਂ, ਗੋਡ ਬਲੈਸ ਯੂ ਜੀ, ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ। ਕੀ ਨਾਂ ਹੈ ਤੁਹਾਡਾ? ਮੇਰਾ ਨਾਮ ਮਨਪ੍ਰੀਤ ਕੌਰ ਹੈ। ਓਕੇ ਜੀ, ਬਹੁਤ ਕਿਰਪਾ ਤੁਹਾਡੇ ਦੇ ਮਹਾਰਾਜ ਜੀ। ਅਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ? ਮੈਂ ਹਨੂੰਮਾਨਗੜ੍ਹ ਰਾਜਸਥਾਨ ਤੋਂ ਬਿਲੋਂਗ ਕਰਦੀ ਹਾਂ। ਹਨੂੰਮਾਨਗੜ੍ਹ, ਹਾਂਜੀ, ਬਾਰਡਰ 'ਤੇ ਪੈਂਦਾ, ਇਹ ਪਹਿਲਾ ਰਾਜਸਥਾਨ ਦਾ ਪਹਿਲਾ ਸ਼ਹਿਰ ਹੈ ਨਾ ਜੀ? ਹਾਂਜੀ, ਰਾਜਸਥਾਨ ਦਾ। ਓਕੇ, ਅਤੇ ਕੀ ਇੱਥੇ ਕਿਹੜਾ ਕੋਰਸ ਜੁਆਇਨ ਕੀਤਾ ਜੀ? ਮੈਂ ਹੁਣ ਐਮ ਏ ਪੋਲੀਟੀਕਲ ਕਰ ਰਹੀ ਹਾਂ ਅਤੇ ਨਾਲੇ ਮੈਂ ਐਨ ਸੀ ਸੀ ਦੀ ਕੈਡੇਟ ਹਾਂ। ਓਕੇ, ਐਨ ਸੀ ਸੀ ਹਾਰਸ ਰਾਈਡਿੰਗ ਵਿੱਚ ਮੈਂ 2 ਸਾਲ ਰਿਪਬਲਿਕ ਡੇ ਕੈਂਪ ਅਟੈਂਡ ਕੀਤਾ ਆ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਕੀ ਸੁਣਾਓਗੇ ਜੀ? ਮੈਂ ਆਪਦੀ ਲਾਈਫ ਦੇ ਉੱਤੇ ਜੋ ਮੇਰੀ ਸਤਿੰਦਰ ਸਰਤਾਜ ਦੀ ਕੁਛ ਲਾਈਨ ਜਿਹੜੀਆਂ ਵਧੀਆ ਲੱਗਦੀਆਂ ਮੈਨੂੰ, ਮੈਂ ਸੁਣਾਵਾਂਗੀ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਸਦਾ ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਨਾਲ। ਰਜ਼ਾ ਵਿੱਚ ਰਹਿ ਕੇ ਕਿੱਦਾਂ ਮਨ ਹੁੰਦਾ ਪਾਣਾ ਸਿੱਖਦਾ, ਤੇ ਦੀਆਂ ਦਿੱਤੀਆਂ ਦਾ ਸ਼ੁਕਰ ਮਨਾਉਣਾ ਸਿੱਖ। ਰਜ਼ਾ ਵਿੱਚ ਰਹਿ ਕੇ ਕਿੱਦਾਂ ਮਨ ਹੁੰਦਾ ਪਾਣਾ ਸਿੱਖਦਾ, ਤੇ ਦੀਆਂ ਦਿੱਤੀਆਂ ਦਾ ਸ਼ੁਕਰ ਮਨਾਉਣਾ ਸਿੱਖ। ਉਹ ਵੀ ਤਾਂ ਗੁਜ਼ਾਰਾ ਵੇਖ ਕਰਦੇ ਵਿਦੇਸ਼ਾਂ ਵਿੱਚ, ਸਬਜ਼ੀ ਵੀ ਕੱਟਦੇ ਜੋ ਕੌਲੀਆਂ ਦੇ ਕੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਸਦਾ ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਨਾਲ। ਸ਼ੁਕਰੀਆ, ਥੈਂਕ ਯੂ ਸੋ ਮਚ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ। ਔਰ ਤੁਸੀਂ ਸਿੱਖੀ ਸਰੂਪ ਦੇ ਵਿੱਚ ਬਹੁਤ ਵਧੀਆ, ਬਹੁਤ ਸੋਹਣੇ ਲੱਗ ਰਹੇ। ਗੋਡ ਬਲੈਸ ਯੂ, ਗੋਡ ਬਲੈਸ ਯੂ, ਮਹਾਰਾਜ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਥੈਂਕ ਯੂ ਸੋ ਮਚ, ਆ ਜਾਓ ਆ ਜਾਓ ਆ ਜਾਓ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ, ਥੈਂਕ ਯੂ ਜੀ, ਥੈਂਕ ਯੂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਹੈਗੇ ਬੱਲੇ ਬੱਲੇ, ਉਹ ਲਿਆਓ ਲਿਆਓ, ਕਿੱਧਰ ਫਿਰਦੇ ਹੋ? ਲਿਆਓ ਲਿਆਓ ਲਿਆਓ, ਸਰ ਬੈਸਟ ਵਿਸ਼ਿਜ਼ ਫੋਰ ਯੂਅਰ ਨਿਊ ਸੌਂਗ ਫਰੋਮ ਟਵਿੰਕਲ ਐਂਡ ਕਿਰਨ। ਤੁਹਾਡਾ ਕੀ ਨਾਂ ਜੀ? ਟਵਿੰਕਲ। ਤੁਹਾਡਾ ਜੀ? ਕਿਰਨ ਜੀ। ਓਕੇ, ਤੁਹਾਡਾ ਕੀ ਨਾਂ ਜੀ? ਮਾਨਸੀ। ਮਾਨਸਾ? ਮਾਨਸੀ, ਮਾਨਸੀ। ਬਖਸ਼ੋ ਕੀ ਲਿਖਿਆ ਜੀ? ਬਖਸ਼ੋ ਤਿੰਨੇ ਹਾਂ, ਉੱਪਰ ਹੀ ਲਿਖਿਆ ਜੀ। ਬਖਸ਼ੋ ਜੀ ਨੇ, ਬਖਸ਼ੋ ਸਰ ਪਤਾ ਨਹੀਂ, ਉਹਨੇ ਪੜਿਆ ਆਇਓ ਯਾ ਲਿਖਿਆ ਕਿ ਨਹੀਂ? ਦੋਹਾਂ ਨੇ ਲਿਖੇ। ਨਹੀਂ ਨਹੀਂ, ਇਹ ਨਹੀਂ ਲਿਖਿਆ, ਫੜੀ ਗਈ ਆ। ਨਹੀਂ, ਕਿ ਦੋਹਾਂ ਨੇ ਕੀਤੇ ਆ? ਬਾਬਾ ਜੀ ਕਰਨ, ਤੁਸੀਂ ਹਮੇਸ਼ਾ ਖੁਸ਼ ਰਹੋ। ਅੱਛਾ ਉੱਪਰ, ਅੱਛਾ ਉੱਪਰ ਹੋ। ਅੱਛਾ, ਹਾਂਜੀ, ਤੁਸੀਂ ਹਮੇਸ਼ਾ ਤਰੱਕੀਆਂ ਬਖਸ਼ੋ। ਜਿੰਨੇ ਪਪੂਲਰ ਤੁਸੀਂ ਅੱਜ ਹੋ ਨਾ, ਉਹਨਾਂ ਵਾਲੇ ਦਿਨਾਂ 'ਚ ਉਦੋਂ ਵੀ ਜ਼ਿਆਦਾ ਪਪੂਲਰ, ਉਨੀ ਵੀ ਉਦੋਂ ਜ਼ਿਆਦਾ ਚੜ੍ਹਾਈ ਕਰੋ। ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ ਤੁਹਾਡੇ ਕਰਕੇ। ਅਗਲੀ ਅਗਲੀ ਅੱਗੇ ਜਮਾ ਹੀ ਅੰਗਰੇਜ਼ੀ ਹੁਣ ਪੜ੍ਹਦੇ ਆ ਵੀ। ਯੂ ਆਰ ਸਪੈਸ਼ਲ, ਹਾਂਜੀ, ਅੱਗੇ ਯੂ ਹੈਵ ਇਨ ਦਿਸ ਵਰਲਡ। ਹਾਂਜੀ, ਸੁਣੋ ਤਾਂ ਸਹੀ, ਅੱਗੇ ਸੁਣੋ, ਇਹਦਾ ਮਤਲਬ ਸਮਝਾਉਣਾ ਇਹਦਾ ਵੀ, ਤੁਸੀਂ ਇਸ ਦੁਨੀਆ 'ਚ ਨਹੀਂ ਨਹੀਂ, ਪਹਿਲਾਂ ਪੜ੍ਹ ਕੇ ਇੱਕ ਕਲਿੱਕ ਲੈਣ ਦਾ। ਹਾਂ ਫਿਰ ਉਹੀ, ਯੂ ਆਰ ਸਪੈਸ਼ਲ, ਕਿਉਂਕਿ ਤੁਸੀਂ ਇਸ ਦੁਨੀਆ 'ਚ ਹੋ। ਟੂ ਹੈਵ ਇਨ ਦਿਸ ਵਰਲਡ, ਅੱਛਾ ਮੈਂ, ਅੱਛਾ ਦੁਨੀਆ 'ਚ ਹੈਗਾ ਮੈਂ। ਹਾਂਜੀ, ਸੋਖਾ ਸੋਖਾ ਹੀ ਇਹਦਾ ਦੁਨੀਆ 'ਚ ਹੈਗਾ। ਟੂ ਹੈਵ ਅ ਹੋਸਟ ਲਾਈਕ ਯੂ, ਥੋੜੇ ਵਗਾ ਇੱਕ ਐਂਕਰ ਹੈ, ਹੋਸਟ ਤਾਂ ਪਤਾ ਹੀ ਹੈ ਤੁਹਾਨੂੰ। ਆ ਟੁੱਟੀ ਪਈ ਹੋ ਜੇ, ਜਿਉਂਦੀ ਰਹਿ, ਜਿਉਂਦੀ ਰਹਿ। ਟੂ ਹੈਵ ਅ ਸਿੰਗਰ ਲਾਈਕ ਯੂ, ਆ ਸ਼ੱਕਰ ਪਾ ਰਹੇ ਤੇਰੇ ਮੂੰਹ 'ਚ, ਸ਼ੱਕਰ ਪਾ ਰਹੇ, ਖੁਸ਼ ਰਹਿ ਖੁਸ਼। ਐਂਡ ਦੀ ਗ੍ਰੇਟੈਸਟ ਥਿੰਗ ਇਜ਼ ਦੈਟ ਵੀ ਮੈਟ ਯੂ, ਦੀ ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਤੁਹਾਨੂੰ ਮਿਲੇ। ਵਾਹਿਗੁਰੂ, ਇਹ ਸਾਡੇ ਸਾਰੇ ਸੁਪਨਿਆਂ ਦੇ ਵਿੱਚੋਂ ਇੱਕ ਸਭ ਤੋਂ ਵੱਡਾ ਸੁਪਨਾ ਸੀ ਵੀ ਅਸੀਂ ਤੁਹਾਨੂੰ ਮਿਲੀਏ, ਇਸ ਕਰਕੇ ਤੁਹਾਡੇ ਕਰਕੇ, ਤੁਹਾਡੇ ਪਿਆਰ ਕਰਕੇ। ਗ੍ਰੇਟ ਲਵ ਫਰੋਮ ਅਮਨ, ਮਾਨਸੀ, ਮਾਨਸੀ, ਰਾਖੀ ਜੀ ਤੇ ਸਮਨ, ਸਮਨ ਜੀ। ਗੋਡ ਬਲੈਸ ਯੂ, ਗੋਡ ਬਲੈਸ ਯੂ, ਕੀ ਬਾਤ ਹੈ, ਥੈਂਕ ਯੂ ਸੋ ਮਚ, ਗੋਡ ਬਲੈਸ ਯੂ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਪੰਜਾਬ ਦੇ ਲੋਕ ਨਾਚਾਂ ਵਿੱਚੋਂ ਇੱਕ ਲੋਕ ਨਾਚ ਸੰਮੀ। ਜਦੋਂ ਮੈਂ ਕਾਲਜ ਦੇ ਵਿੱਚ ਐਂਟਰੀ ਕੀਤਾ ਸੀਗਾ ਤਾਂ ਵਿਦਿਆਰਥਣਾਂ ਨੇ ਡਰੈਸ ਪਾਈ ਹੋਈ ਸੀਗੀ ਜੀ, ਬਹੁਤ ਵਧੀਆ, ਅਤੇ ਮੈਨੂੰ ਉਦੋਂ ਹੀ ਖੁਸ਼ੀ ਹੋਈ ਸੀਗੀ ਵੀ ਅੱਜ ਇਹਨਾਂ ਨੂੰ ਸੰਮੀ ਦੇਖਾਂਗੇ। ਸੋ ਜ਼ੋਰਦਾਰ ਤਾੜੀਆਂ ਸਾਰੀ ਟੀਮ ਲਈ। ਸਾਹ
ਸਾਉਂਡ ਗਿਆ ਸਾਉਂਡ ਗਿਆ ਕੀਤਾ ਹੁਣ ਵਕਤ ਇੱਕ ਛੋਟੇ ਜਿਹੇ ਬ੍ਰੇਕ ਦਾ ਕਿਤੇ ਨਾ ਜਾਇਓ ਮਿਲਦੇ ਆ ਜੀ ਇੱਕ ਛੋਟੇ ਜਿਹੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾਂ ਹੈ ਤੁਹਾਡਾ ਆਦਿਤੀ ਆਦਿਤੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਬਠਿੰਡਾ ਬਠਿੰਡਾ ਹਾਂਜੀ ਪਰਿਵਾਰ 'ਚ ਕੌਣ ਕੌਣ ਮੋਮ ਡੈਡ ਮੋਮ ਡੈਡ ਓ ਇੰਗਲਿਸ਼ ਹੈ ਨਹੀਂ ਮੰਮਾ ਮੰਮਾ ਜੀ ਮੰਮਾ ਜੀ ਪਾਪਾ ਜੀ ਡੈਡੀ ਜੀ ਬਹੁਤ ਅੱਛੇ ਬੜੇ ਮੰਮਾ ਐਂਡ ਮੇਰਾ ਛੋਟਾ ਬ੍ਰਦਰ ਬੜੇ ਮੰਮਾ ਜੀ ਹਾਂਜੀ ਤਾਈ ਜੀ ਨਹੀਂ ਨਾਨੀ ਜੀ ਬੜੇ ਮੰਮਾ ਦਾਦੀ ਜੀ ਦਾਦੀ ਜੀ ਦਾਦੀ ਜੀ ਓਕੇ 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 ਦਾਦੀ ਜੀ ਗੱਲਾਂ ਪਤਾ ਸੁਣਾਉਂਦੇ ਹੁੰਦੇ ਜਦੋਂ ਕੋਈ ਟਾਈਮ ਮਿਲਦਾ ਕੋਈ ਸਾਖੀਆਂ ਕੋਈ ਪੁਰਾਣੀਆਂ ਗੱਲਾਂ ਮਤਲਬ ਕੋਈ ਸੁਣੀਆਂ ਉਹਨਾਂ ਤੋਂ ਕਹਾਣੀ ਸੁਣੀ ਹੋਵੇ ਕੋਈ ਹਾਂਜੀ ਕਿਹੜੀ ਉਹ ਗੁਰਬਾਣੀ ਨਾਲ ਰਿਲੇਟ ਕਰਦੀ ਹੁੰਦੀ ਹੈ ਜ਼ਿਆਦਾ ਤਾਂ ਵਧੀਆ ਗੱਲ ਹੈ ਫਿਰ ਸਿੱਖਿਆ ਮਿਲਦੀ ਹੈ ਕੀ ਸਿੱਖਿਆ ਮਿਲੀ ਅੱਜ ਤੱਕ ਦਾਦੀ ਜੀ ਨੇ ਕਦੋਂ ਤੁਹਾਨੂੰ ਵਿਹਲੇ ਟਾਈਮ ਜਾਂ ਤੁਹਾਨੂੰ ਇਹ ਕਹਿੰਦੇ ਹੋਣਗੇ ਵੀ ਅੱਜ ਕੱਲ੍ਹ ਫੋਨ ਚਲਾਉਣ ਲੱਗ ਗਏ ਤੁਸੀਂ ਕੋਲ ਨਹੀਂ ਬਹਿੰਦੇ ਗੱਲਾਂ ਨਹੀਂ ਕਰਦੇ ਨਹੀਂ ਮੈਂ ਸੋਸ਼ਲ ਮੀਡੀਆ ਯੂਜ਼ ਹੀ ਨਹੀਂ ਕਰਦੀ ਵੈਰੀ ਗੁੱਡ ਬੱਚੇ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਫੇਸਬੁੱਕ ਨਹੀਂ ਯੂਜ਼ ਕਰਦੇ ਨਹੀਂ ਇੰਸਟਾਗ੍ਰਾਮ ਨਹੀਂ ਯੂਜ਼ ਕਰਦੇ ਨਹੀਂ ਓਕੇ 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 ਬਹੁਤ ਵਧੀਆ ਗੱਲ ਹੈ ਜੇ ਇਹ ਗੱਲ ਸੱਚ ਹੈ ਤਾਂ ਤੁਸੀਂ ਬਹੁਤ ਵਧੀਆ ਜ਼ਿੰਦਗੀ ਜੀ ਰਹੇ ਹੋ 100% ਸੱਚ ਹੈ ਮੈਂ ਨਾ ਆਪ ਚਲਾਉਣੀ ਹੈ ਨਾ ਮੇਰੇ ਘਰੇ ਕੋਈ ਚਲਾਉਂਦਾ ਵੈਰੀ ਗੁੱਡ ਸਗੋਂ ਘਰਦਿਆਂ ਇੱਕ ਵਾਰੀ ਜੀ ਉਹ ਆਪਣਾ ਨੈੱਟ ਬੰਦ ਹੋ ਗਿਆ ਇੱਕ ਦਿਨ ਲਈ ਹਾਂਜੀ ਮੈਂ ਘਰਦਿਆਂ ਕੋਲ ਬੈਠਾ ਮੈਨੂੰ ਘਰਦੇ ਵਧੀਆ ਲੱਗਣ ਲੱਗੇ ਮੈਂ ਕਹਿ ਰਿਹਾ ਤਾਂ ਬੰਦੇ ਬਹੁਤ ਵਧੀਆ ਕਦੇ ਗੱਲ ਹੀ ਨਹੀਂ ਕੀਤੀ ਸੀ ਨਾ ਘਰਦਿਆਂ ਨਾਲ
ਸੋਸ਼ਲ ਮੀਡੀਆ ਅਕੋਰਡਿੰਗ ਟੂ ਮੀ ਡਿਸਟਰੈਕਸ਼ਨ ਹੈ। ਤੁਸੀਂ ਆਪਦੇ ਘਰੇ ਬੈਠੇ ਹੋ ਨੇ, ਆਪਦੇ ਘਰਦਿਆਂ ਨਾਲ ਨਹੀਂ ਗੱਲ ਕਰਦੇ, ਇੱਕ ਬੰਦਾ ਉੱਥੇ ਫੋਨ ਲੈ ਕੇ ਬੈਠਾ ਹੁੰਦਾ, ਇੱਕ ਬੰਦਾ ਉੱਥੇ ਫੋਨ ਲੈ ਕੇ ਬੈਠਾ ਹੁੰਦਾ, ਕਦੇ ਉਹਨਾਂ ਨਾਲ ਗੱਲ ਕਰਕੇ ਦੇਖੋ। ਉਹੀ ਤਾਂ ਗੱਲ ਹੈ, ਜਦੋਂ ਨੈਟ ਬੰਦ ਹੋਇਆ ਮੈਨੂੰ ਘਰਦੇ ਵਧੀਆ ਲੱਗਣ ਲੱਗ ਗਏ। ਮੈਂ 20 ਮਿੰਟ ਗੱਲਾਂ ਬਾਤਾਂ ਮਾਰੀਆਂ ਚਾਹ ਚੁ ਪੀਤੀ, ਮੈਂ ਕਿਹਾ ਡੈਡੀ ਹੁਣ ਦੇ ਬੰਦੇ ਬਹੁਤ ਵਧੀਆ ਨੇ ਯਾਰ, ਬਹੁਤ ਵਧੀਆ ਸੁਨੇਹਾ ਤੁਸੀਂ ਦਿੱਤਾ। ਇਹ ਘੱਟ ਤੋਂ ਘੱਟ ਯੂਜ਼ ਕਰਿਆ ਕਰੋ ਜੀ ਸੋਸ਼ਲ ਮੀਡੀਆ। ਜ਼ਰੂਰ ਮੈਨੂੰ ਪਤਾ ਇਹਦੇ ਫਾਇਦੇ ਵੀ ਹੈਗੇ ਨੇ, ਪਰ ਅਸੀਂ ਕਿਤੇ ਨਾ ਕਿਤੇ ਆਦਤ ਬਣਾ ਚੁੱਕੇ ਹਾਂ ਇਸ ਚੀਜ਼ ਨੂੰ। ਸਵੇਰੇ ਉੱਠਦੇ ਹੀ ਬੰਦਾ ਫੋਨ 'ਚ ਲੱਭਣ ਲੱਗਦਾ, ਕਿੱਥੇ ਫੋਨ, ਸੋ ਉਹ ਚੀਜ਼ ਨਹੀਂ ਚੰਗੀ ਲੱਗਦੀ। ਹੈ ਨਾ ਜੀ, ਕੀ ਸੁਣਾਓਗੇ? ਮੈਂ ਪੋਇਮ ਸੁਣਾਉਣੀ ਹੈ। ਓਕੇ ਜੀ, ਜੋਨੀ ਜੋਨੀ ਇਸ ਪਾਪਾ ਨਹੀਂ। ਅੱਛਾ ਜੀ। ਜ਼ਿੰਦਗੀ ਦੋ ਲਫ਼ਜ਼ੋਂ ਪਰ ਟਿਕੀ ਹੈ, ਮਾਂ ਔਰ ਬਾਪ। ਅੱਜ ਹਮਾਰੇ ਨਜ਼ਰੀਏ ਸੇ ਜਿਨਸੇ ਮਿਲੇਂਗੇ ਆਪ, ਸਮਝ ਨਹੀਂ ਆਤੀ ਇਨਕੀ ਕਿਆ ਬਾਤ ਕਰੂੰ, ਇਨਕੇ ਉਪਕਾਰੋਂ ਕੀ ਕਹਾਂ ਸੇ ਸ਼ੁਰੂਆਤ ਕਰੂੰ। ਪੂਰੀ ਜ਼ਿੰਦਗੀ ਬਿਤਾਈ ਹੈ ਇਹਨੇ ਹਮਾਰਾ ਜੀਵਨ ਸਵਾਰਨੇ ਮੇਂ, ਇਨਕੀ ਇਸ ਬਾਤ ਕੋ ਕੈਸੇ ਨਜ਼ਰ ਅੰਦਾਜ਼ ਕਰੂੰ। ਸੁਬਹ ਮਾਂ ਕਾ ਨੂਰਾਨੀ ਚਿਹਰਾ ਦੇਖ ਮੈਂ ਰੋਜ਼ ਖਿਲਤੀ ਹੂੰ, ਕਈ ਬਾਰ ਮੁਝੇ ਐਸਾ ਲੱਗਤਾ ਹੈ ਜੈਸੇ ਮੈਂ ਰੋਜ਼ ਖੁਦਾ ਸੇ ਮਿਲਤੀ ਹੂੰ। ਸੱਚ ਕਹੂੰ ਤੋ ਯਹੀ ਖੁਦਾ ਖੁਦਾ ਸਾ ਹੈ, ਪਰ ਯੇ ਖੁਦਾ ਉਸ ਖੁਦਾ ਸੇ ਜੁਦਾ ਸਾ ਹੈ। ਯੇ ਖੁਦਾ ਉਸ ਖੁਦਾ ਸੇ ਜੁਦਾ ਸਾ ਹੈ, ਪਰ ਸੱਚ ਕਹੂੰ ਤੋ ਯਹੀ ਖੁਦਾ ਖੁਦਾ ਸਾ ਹੈ। ਕਈ ਬਾਰ ਮੈਂ ਸੋਚਤੀ ਹੂੰ ਕਿ ਮੈਂ ਵੀ ਇਸ ਜ਼ਿੰਦਗੀ ਮੇਂ ਇਤਨਾ ਤਪ ਔਰ ਪਿਆਰ ਕਰ ਪਾਊਂਗੀ, ਯਾ ਜ਼ਿੰਦਗੀ ਕੀ ਚਕਾ ਚੌਂਦ ਮੇਂ ਫਿਸਲ ਸੀ ਜਾਊਂਗੀ। ਇਸੀ ਲਈ ਮੈਂ ਜੀਵਨ ਮੇਂ ਭਗਵਾਨ ਨਹੀਂ ਕੇਵਲ ਮਾਂ ਸ਼ਬਦ ਕਾ ਕਰਤੀ ਹੂੰ ਜਾਪ, ਜ਼ਿੰਦਗੀ ਦੋ ਹੀ ਲਫ਼ਜ਼ੋਂ ਪਰ ਟਿਕੀ ਹੈ, ਮਾਂ ਔਰ ਬਾਪ। ਅੱਜ ਹਮਾਰੇ ਨਜ਼ਰੀਏ ਸੇ ਜਿਨਸੇ ਮਿਲੇਂਗੇ ਆਪ। ਬਹੁਤ ਵਧੀਆ, ਬਹੁਤ ਵਧੀਆ। ਤੁਹਾਡਾ ਪਰਿਵਾਰ ਹੱਸਦਾ ਹੱਸਦਾ ਖੇਡਦਾ ਰਹੇ ਹਮੇਸ਼ਾ ਹੀ, ਔਰ ਤੁਹਾਡੇ ਫੈਮਿਲੀ ਮੈਂਬਰ ਨੂੰ ਮੈਂ ਸਤਿ ਸ਼੍ਰੀ ਅਕਾਲ ਵੀ ਕਹਿਣਾ, ਔਰ ਮੈਂ ਥੈਂਕਸ ਕਰਦਾ ਉਹਨਾਂ ਦਾ ਕਿ ਤੁਸੀਂ ਬਹੁਤ ਵਧੀਆ ਸਿੱਖਿਆ ਤੁਸੀਂ ਆਪਣੀ ਬੇਟੀ ਨੂੰ ਦੇ ਰਹੇ ਹੋ, ਅਤੇ ਥੈਂਕ ਯੂ ਸੋ ਮਚ। ਥੈਂਕ ਯੂ, ਗੋਡ ਬਲੈਸ ਯੂ। ਚੜ੍ਹਦੀ ਕਲਾ 'ਚ ਰਹੋ ਹਮੇਸ਼ਾ। ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਆ ਜਾਓ ਜੀ, ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ? ਸ਼ੁਭਦੀਪ ਕੌਰ। ਸ਼ੁਭਦੀਪ ਕੌਰ, ਤੁਹਾਡਾ ਜੀ? ਜੂਹੀ। ਹਾਂਜੀ, ਜੂਹੀ ਮਨੀ। ਮਨੀ, ਓਕੇ ਜੀ, ਓਕੇ। ਕੀ ਬਹੁਤ ਸੋਹਣੇ ਲੱਗ ਰਹੇ ਤੁਸੀਂ, ਆ ਕੀ ਇਹਨੂੰ ਕਹਿੰਦੇ ਨੇ ਸ਼ਰਾਰਾ। ਬਹੁਤ ਵਧੀਆ, ਤੁਹਾਡਾ ਵੀ ਸ਼ਰਾਰਾ। ਓਕੇ ਜੀ, ਤੁਹਾਡਾ ਸੂਟ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ। ਕਿਹੜੇ ਈਅਰ 'ਚੋਂ? ਸੈਕਿੰਡ। ਤਿੰਨੋ ਹੀ ਬੀਕੌਮ ਸੈਕਿੰਡ ਈਅਰ ਦੇ ਵਿੱਚ। ਕਿੱਥੋਂ ਬਿਲੋਂਗ ਕਰਦੇ ਹੋ? ਬੱਲੇ ਬੱਲੇ ਬੱਲੇ, ਮੰਡੀ ਡੱਬ ਵਾਲੀ, ਮੰਡੀ ਡੱਬ ਵਾਲੀ। ਕੀ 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 ਸੁਣਾਓਗੇ ਸਾਨੂੰ? ਅਸੀਂ ਡਾਂਸ ਸੌਂਗ ਤੇ ਡਾਂਸ ਕਰਕੇ ਦਿਖਾਵਾਂਗੇ, ਲੱਖ ਲਾਨ ਦਾ ਸੌਂਗ ਆਇਆ ਜਿਹੜਾ। ਓਕੇ ਜੀ, ਓਕੇ ਜੀ। ਘਰੇ ਮਾਰਦੇ ਵਿਚੋਲੇ ਹੁਣ ਗੇੜੇ, ਵੇ ਕਦੋਂ ਆਉਣਗੇ ਸੁਨੇਹੇ ਜੱਟਾ ਤੇਰੇ। ਘਰੇ ਮਾਰਦੇ ਵਿਚੋਲੇ ਹੁਣ ਗੇੜੇ, ਵੇ ਕਦੋਂ ਆਉਣਗੇ ਸੁਨੇਹੇ ਜੱਟਾ ਤੇਰੇ। ਫਿਰ ਪੁੱਛਣਾ ਤੂੰ ਕਿੱਥੇ ਮੇਰੀ ਲਾਡੋ, ਤੇ ਮੈਂ ਕਹਿਣਾ ਚੋਰ ਲੈ ਗਿਆ। ਉਹ ਲੱਖ ਲਾਨ ਤਾਂ ਵੀ ਜੱਟਾ ਤੇਰੇ ਪਿਆਰ ਤੇ ਵਿਆਹ ਕੇ ਜੇ ਕੋਈ ਹੋਰ ਲੈ ਗਿਆ। ਲਾਨ ਤਾਂ ਹਰਾਵੇ ਤੇਰੇ ਪਿਆਰ ਤੇ ਵਿਆਹ ਕੇ ਜੇ ਕੋਈ ਹੋਰ ਲੈ ਗਿਆ। ਥੈਂਕ ਯੂ, ਥੈਂਕ ਯੂ। ਕੀ ਹਾਲ ਚਾਲ ਜੀ? ਕੀ ਨਾਂ ਤੁਹਾਡਾ? ਸਰਵਪ੍ਰਿਆ। ਸਰਵਪ੍ਰਿਆ? ਸਰਵਪ੍ਰਿਆ। ਸਰਵਪ੍ਰਿਆ, ਹਾਂਜੀ। ਓਕੇ ਜੀ, ਓਕੇ, ਓਕੇ, ਓਕੇ। ਕੀ ਮਤਲਬ ਇਹਦਾ? ਜਿਹੜੀ ਸਭ ਨੂੰ ਪ੍ਰਿਯ, ਐਵਰੀਵਨਸ ਬਿਲਵਡ। ਐਵਰੀਵਨਸ ਬਿਲਵਡ, ਓਕੇ, ਓਕੇ, ਸਮਝ ਆ ਗਿਆ। ਫਿਰ ਕੀ ਇੰਗਲਿਸ਼ ਆ ਗਿਆ ਸਮਝ ਮੈਨੂੰ? ਮੇਰੇ ਬ੍ਰਦਰ ਦਾ ਨਾਮ ਵੀ ਰਵਨੀਤ ਹੀ ਹੈ। ਅੱਛਾ, ਤੁਹਾਡੇ ਬਿਊਟੀਫੁਲ ਨੇ। ਵੈਰੀ ਬਿਊਟੀਫੁਲ ਨੇ ਮੇਜੀ ਰਵਨੀਤ, ਬੜਾ ਬੜਾ ਕਮਾਲ ਕਮਾਲ ਦਾ ਨਾਮ ਹੈ ਜੀ। ਤੁਹਾਡੇ ਭਰਾ ਦਾ ਨਾਮ ਵੀ ਰਵਨੀਤ ਹੈ? ਹਾਂਜੀ। ਓਕੇ, ਓਕੇ, ਕੀ ਕਰਦੇ ਨੇ? ਸਟੱਡੀ ਕਰ ਰਹੇ ਆ। ਤੁਸੀਂ, ਤੁਹਾਡਾ ਏਮ ਕੀ ਹੈ ਜੀ ਜ਼ਿੰਦਗੀ 'ਚ? ਮੈਨੂੰ ਮਿਊਜ਼ਿਕ ਦਾ ਬਹੁਤ ਸ਼ੌਂਕ ਹੈ। ਮੈਂ ਚਾਹੁੰਦੀ ਹਾਂ ਕਿ ਸ਼ਾਸਤਰੀ ਸਾਹਿਤ ਅਤੇ ਸ਼ਾਸਤਰੀ ਸੰਗੀਤ ਨੂੰ ਅੱਗੇ ਵਧਾਵਾਂ, ਅਤੇ ਸਭ ਵਿੱਚ ਉਸ ਚੀਜ਼ ਦਾ ਇੰਟਰਸਟ ਪੈਦਾ ਕਰਾਂ ਕਿ ਜੋ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਪੰਜਾਬ ਵਿੱਚ ਹੋਛੇਪਨ ਦੇ ਜੋ ਗਾਣੇ ਹੈ, ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਤੋਂ, ਹਾਂਜੀ, ਤਾਂ ਥੋੜ੍ਹਾ ਸ਼ਾਸਤਰੀ ਸੰਗੀਤ ਨੂੰ ਅੱਗੇ ਵਧਾਈਏ, ਜੋ ਕਿ ਆਪਣੀ ਪੁਰਾਣੀ ਰੀਤ ਸੀ। ਕੀਰਤਨ ਹੁੰਦਾ, ਰਾਗ ਅਧਾਰਿਤ ਕੀਰਤਨ, ਤਾਂ ਉਹ ਸਭ ਦੇ ਦਿਲਾਂ ਵਿੱਚ ਵਸਣਾ ਚਾਹੀਦਾ ਦੁਬਾਰਾ ਤੋਂ, ਜਿਵੇਂ ਪਹਿਲਾਂ ਸੀ। ਬਿਲਕੁਲ ਬਿਲਕੁਲ ਬਿਲਕੁਲ। ਸ਼ਹਿਰ ਪੰਬੋਰ ਚ ਵਸਦੀਓ ਕੁੜੀਓ, ਨੀ ਤੁਸੀਂ ਨੱਕ ਵਿੱਚ ਨਥਨੀ ਨਾ ਪਾਇਓ, ਨੀ ਮੈਂ ਭੁੱਲ ਗਈ ਨੀ ਤੁਸਾਂ ਭੁੱਲਣਾ ਜਾਣਾ, ਤਿਆਰੀ ਨਾਲ ਬਲੋ ਸਾਡੇ ਨਾਲ ਟਾਈਮ ਸਪੈਂਡ ਕਰਕੇ, ਪਰਿਵਾਰਾਂ ਕਰਕੇ, ਤੁਹਾਡੇ ਸਾਰਿਆਂ ਕਰਕੇ ਸ਼ੋਅ ਹੈ।
ਅਤੇ ਤੁਸੀਂ ਗਰਮੀ ਦੇ ਵਿੱਚ ਨਾਲ ਖੜ੍ਹੇ ਹੋ ਜੀ, ਤੁਸੀਂ ਮੈਨੂੰ ਹੌਸਲਾ ਦਿੰਦੇ ਹੋ, ਤੁਸੀਂ ਮੈਨੂੰ ਪਿਆਰ ਕਰਦੇ ਹੋ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਲਾਕਾਰ ਦੀ ਰੋਟੀ ਤੁਸੀਂ ਹੋ, ਜੇ ਸਾਡੇ ਘਰ ਰੋਟੀ ਚੱਲਦੀ ਹੈ, ਜੇ ਅਸੀਂ ਵਧੀਆ ਲੀੜਾ ਲੱਤਾ ਪਾਉਂਦੇ ਹਾਂ ਤਾਂ ਸਭ ਤੁਹਾਡੇ ਕਰਕੇ ਤੁਸੀਂ ਪਿਆਰ ਕਰਦੇ ਹੋ। ਤੁਸੀਂ ਸਾਰਿਆਂ ਨੇ ਗਰਮੀ ਦੇ ਵਿੱਚ ਖੜ੍ਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ, ਜ਼ੋਰਦਾਰ ਤਾੜੀ ਪਹਿਲਾਂ ਆਪਣੇ। ਥੈਂਕ ਯੂ ਸੋ ਮਚ ਸਾਰੀ ਟੀਮ ਦਾ, ਥੈਂਕ ਯੂ, ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ, ਥੈਂਕ ਯੂ, ਗੋਡ ਬਲੈਸ, ਗੋਡ ਬਲੈਸ। ਸੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਰਾਜਸਥਾਨੀ ਡਾਂਸ। ਇਹ ਕਰਿਓ ਜੀ ਕੈਮਰਾ ਇੱਧਰ ਨੂੰ, ਕਿਆ ਬਾਤ ਹੈ, ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ ਪਹਿਲਾਂ ਭੈਣ ਲਈ, ਜ਼ੋਰਦਾਰ ਤਾੜੀਆਂ। ਥੈਂਕ ਯੂ ਸੋ ਮਚ, ਗੋਡ ਬਲੈਸ, ਜ਼ੋਰਦਾਰ ਤਾੜੀਆਂ। ਜਿਹੜੇ ਟੀ ਵੀ ਉੱਤੇ ਦੇਖ ਰਹੇ ਨੇ, ਮੈਂ ਉਹਨਾਂ ਨੂੰ ਗੱਲ ਕਹਿ ਦਾਂ ਕਿ ਇਹਨਾਂ ਨੇ ਸਿੱਖ ਕੇ ਇਹ ਕੰਮ ਕੀਤਾ ਜੀ, ਪਹਿਲਾਂ ਰਿਹਰਸਲਾਂ ਵੀ ਕੀਤੀਆਂ ਨੇ ਕਿਉਂਕਿ ਜ਼ੋਨ ਇੰਟਰਜ਼ੋਨ ਤੱਕ ਵੀ ਇਹ ਜਾਂਦੇ ਨੇ, ਅਤੇ ਤੁਸੀਂ ਇਹੋ ਜਿਹਾ ਕੰਮ ਨਾ ਕਰਿਓ ਬਿਨਾਂ ਸਿੱਖ ਕੇ। ਹਾਂ, ਸਿੱਖ ਕੇ ਜ਼ਰੂਰ ਕਰਿਓ, ਕਿਤੇ ਟੀ ਵੀ ਦੇਖ ਕੇ ਨਾਲ ਹੀ ਅੱਗ ਲਾਈ ਹੋਵੇ ਘਰੇ। ਹਾਂਜੀ, ਮੇਰੀ ਇੱਕੋ ਹੀ ਬੇਨਤੀ ਹੈ ਵੀ ਧਿਆਨ ਨਾਲ ਕਰਿਓ, ਸਿੱਖ ਕੇ ਕਰਿਓ। ਸੋ ਹੁਣ ਵਕਤ ਹੈ ਕਿ ਛੋਟੇ ਜਿਹੇ ਬ੍ਰੇਕ ਦਾ, ਤੁਸੀਂ ਇੰਜੋਏ ਕਰਦੇ ਰਹੋ, ਰਿਮੋਟ ਨੂੰ ਹੱਥ ਨਾ ਲਾਇਓ, ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡੇ ਆਪਣੇ ਫੇਵਰੇਟ ਸ਼ੋਅ ਕੰਟੀਨੀ ਮੰਡੀਰ ਦੇ ਵਿੱਚ। ਬੱਚਿਆਂ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ ਔਰ ਮੈਨੂੰ ਬਹੁਤ ਸਾਰੇ ਤੋਹਫੇ ਮਿਲੇ, ਥੈਂਕ ਯੂ ਸੋ ਮੱਚ, ਤੁਸੀਂ ਇੰਨਾ ਪਿਆਰ ਦਿੰਦੇ ਹੋ, ਇੰਨੀ ਸਪੋਰਟ ਕਰਦੇ ਹੋ ਸ਼ੋਅ ਨੂੰ ਮੈਨੂੰ। ਔਰ ਹੁਣ ਵਕਤ ਹੈ ਜੀ ਪ੍ਰਿੰਸੀਪਲ ਸਰ ਨਾਲ ਗੱਲਬਾਤ ਕਰਨ ਦਾ, ਫੈਕਲਟੀ ਮੈਂਬਰਸ ਜਿਨ੍ਹਾਂ ਨੇ ਐਡੇ ਬਹੁਤ, ਉਹ ਵੀ ਨਾਲ ਖੜ੍ਹੇ ਰਹੀ ਸ਼ੂਟ ਦੇ ਦੌਰਾਨ, ਗਰਮੀ ਇੰਨੀ ਹੋਣ ਦੇ ਬਾਵਜੂਦ ਵੀ ਸਾਰੀ ਫੈਕਲਟੀ ਮੈਂਬਰਸ ਦਾ ਮੈਂ ਥੈਂਕਸ ਕਰਦਾ ਜਿਨ੍ਹਾਂ ਦੇ ਜ਼ਰੀਏ ਬੱਚਿਆਂ ਦੇ ਰੂਬਰੂ ਹੋਣ ਦਾ ਸਾਨੂੰ ਮੌਕਾ ਮਿਲਿਆ। ਸੋ ਮੈਂ ਪ੍ਰਿੰਸੀਪਲ ਸਰ ਨੂੰ ਸੱਦਾ ਦਿੰਦਾ, ਸਰ ਆ ਜਾਓ ਜੀ, ਗੱਲਬਾਤ ਕਰਦੇ ਹਾਂ ਜੀ ਪ੍ਰਿੰਸੀਪਲ ਸਰ ਦੇ ਨਾਲ। ਮਾਨਯੋਗ ਸਰਦਾਰ ਸੁਰਿੰਦਰ ਸਿੰਘ ਜੀ ਸੰਘਾ ਸਰ ਸਾਡੇ ਨਾਲ ਨੇ, ਸਤਿ ਸ਼੍ਰੀ ਅਕਾਲ ਜੀ ਸਰ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਬਹੁਤ ਵਧੀਆ, ਪੱਗ ਦਾ ਰੰਗ ਬਹੁਤ ਸੋਹਣਾ, ਥੈਂਕ ਯੂ, ਸ਼ਰਟ ਦੇ ਨਾਲ ਬਹੁਤ ਸੋਹਣਾ ਕੰਬੀਨੇਸ਼ਨ, ਥੈਂਕ ਯੂ। ਅਤੇ ਹੋਰ ਨਵੀਂ ਤਾਜੀ ਠੀਕ ਠਾਕ ਜੀ? ਠੀਕ ਠਾਕ, ਕਾਲਜ ਪਹਿਲੀ ਵਾਰੀ ਆਇਆ ਜੀ, ਦੂਸਰੀ ਵਾਰੀ ਆਇਆ, ਸ਼ੂਟ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ, ਅਤੇ ਬਹੁਤ ਬੱਚਿਆਂ ਦੇ ਵਿੱਚ ਜੋਸ਼ ਵੀ ਹੈ ਜੀ ਔਰ ਬਹੁਤ ਟੈਲੈਂਟਡ ਨੇ ਜੀ ਤੁਹਾਡੇ ਬੱਚੇ। ਅਸੀਂ ਸਾਰੇ ਮੈਨੇਜਮੈਂਟ ਵੱਲੋਂ, ਸਟਾਫ ਵੱਲੋਂ, ਬੱਚਿਆਂ ਵੱਲੋਂ, MH1 ਦਾ ਅਤੇ ਰਵਨੀਤ ਦਾ ਅਤੇ ਇਹਨਾਂ ਦੀ ਟੀਮ ਦਾ ਧੰਨਵਾਦ ਕਰਦੇ ਹਾਂ। ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ ਸਰ, ਥੈਂਕ ਯੂ ਸਰ। ਸਰ ਕਿੰਨਾ ਟਾਈਮ ਹੋ ਗਿਆ ਜੀ ਇਸ ਕਾਲਜ ਨਾਲ ਜੁੜੇ ਹੋਏ ਬਤੌਰ ਪ੍ਰਿੰਸੀਪਲ? 2005 ਤੋਂ। ਓਕੇ ਜੀ, 2005। ਇਹ ਜਿਹੜੇ ਕਾਲਜ ਨੇ 1999 'ਚ ਸਟੈਬਲਿਸ਼ ਹੋਇਆ ਸੀ, ਦਸਮੇਸ਼ ਗਰਲਸ ਕਾਲਜ ਬਾਦਲ ਜੀ। ਉਸ ਤੋਂ ਬਾਅਦ 2005 'ਚ ਦਸਮੇਸ਼ ਗਰਲਸ ਕਾਲਜ ਆਫ ਐਜੂਕੇਸ਼ਨ ਇਹ ਸਟੈਬਲਿਸ਼ ਹੋਇਆ। ਸੋ ਇਹ ਬਾਦਲ ਸਾਹਿਬ ਦੀ ਦੂਰ ਅੰਦੇਸ਼ੀ ਆ ਕਿ ਰੂਰਲ ਐਜੂਕੇਸ਼ਨ ਨੂੰ ਅਪਲਿਫਟ ਕਰਨਾ, ਔਰ ਜਿਹੜੀਆਂ ਇੱਥੇ ਫੈਸਿਲਿਟੀਜ਼ ਨੇ ਉਹ ਸ਼ਾਇਦ ਹੀ ਕਿਸੇ ਚੰਡੀਗੜ੍ਹ ਦੇ ਕਾਲਜ 'ਚ ਵੀ ਹੋਣ, ਖਾਸ ਕਰਕੇ ਸ਼ੂਟਿੰਗ ਰੇਂਜਸ ਜਿਹੜੀਆਂ ਨੇ 25 ਮੀਟਰ ਅਤੇ 50 ਮੀਟਰ ਇੰਡੀਆ ਦੇ ਕਿਸੇ ਵੀ ਕਾਲਜ ਔਰ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਨਹੀਂ। ਕਿਆ ਬਾਤ ਹੈ, ਕਿਆ ਬਾਤ। ਔਰ ਬੱਚਿਆਂ ਦੀ ਮਿਹਨਤ ਸਦਕਾ ਅਕੈਡੈਮਿਕ ਖੇਤਰ ਦੇ ਵਿੱਚ ਅਸੀਂ ਪੋਸਟ ਗ੍ਰੈਜੂਏਟ ਲੈਵਲ 'ਤੇ ਵੀ ਇਸ ਵਾਰ ਵੀ ਪੰਜਾਬੀ ਦੇ ਵਿੱਚ, ਇਕਨੋਮਿਕਸ ਦੇ ਵਿੱਚ ਬੱਚਿਆਂ ਨੇ ਯੂਨੀਵਰਸਿਟੀ ਟੌਪ ਕੀਤੀ ਆ। ਕਿਆ ਬਾਤ ਹੈ। ਕਲਚਰਲ ਐਕਟੀਵਿਟੀਜ਼ ਦੇ ਵਿੱਚ ਜਿਸ ਤਰ੍ਹਾਂ ਸੰਮੀ ਤੁਸੀਂ ਦੇਖੀ ਆ, ਹਾਂਜੀ ਹਾਂਜੀ, ਔਰ ਗਿੱਧਾ ਸਾਡੇ ਪਿਛਲੇ 10 ਸਾਲਾਂ 'ਚ ਅਸੀਂ 5 ਵਾਰ ਯੂਨੀਵਰਸਿਟੀ ਚੈਂਪੀਅਨ ਰਹੇ ਹਾਂ। ਠੀਕ ਹੈ ਜੀ। ਅਤੇ ਬਾਕੀ ਵੀ ਐਕਟੀਵਿਟੀਜ਼ ਦੇ ਵਿੱਚ ਬੱਚੇ ਈਵਨ ਇੰਗਲੈਂਡ ਵੀ 3 ਵਾਰ ਜਾ ਕੇ ਆਏ ਆ। ਅੱਛਾ ਜੀ। ਵੈਸਟਮਿਨਿਸਟਰ ਹਾਲ ਦੇ ਵਿੱਚ ਵੀ ਪਰਫਾਰਮ ਕੀਤਾ ਲੰਡਨ ਓਲੰਪਿਕਸ ਵੇਲੇ, ਔਰ ਉੱਥੇ ਵੀ 3 ਇਵੈਂਟ ਜਿਹੜੇ ਹੈਗੇ ਇਹ ਵਿਨਰ ਰਹੇ ਆ। ਕਾਮਨਵੈਲਥ ਕਾਲਜ ਵੈਲ ਆਫ ਮਿਊਜ਼ਿਕ ਦੇ ਵਿੱਚ ਵੀ ਪਰਫਾਰਮ ਕੀਤਾ ਬੱਚਿਆਂ ਨੇ, ਬਹੁਤ ਵਧੀਆ। ਇਸ ਤੋਂ ਇਲਾਵਾ ਸਪੋਰਟਸ ਦੇ ਵਿੱਚ
ਜਿਹੜੇ 12 ਤੋਂ ਜ਼ਿਆਦਾ ਇੰਟਰਨੈਸ਼ਨਲ ਹੋਏ ਆ, ਸਭ ਤੋਂ ਪਹਿਲੇ ਅਵਨੀਤ ਸਿੱਧੂ ਜਿਹੜੇ ਕਿ ਅਰਜਨ ਅਵਾਰਡੀ ਨੇ, ਉਸ ਤੋਂ ਬਾਅਦ ਲਖਵੀਰ ਆ, ਰੂਬੀ ਤੋਮਰ ਆ, ਕਿਰਨ ਆ, ਇੱਥੇ ਹੁਣ ਅੱਜ ਲੜਕੀ ਹੁਣੀ ਨਮਰਤਾ ਆ ਜਿਹੜੀ ਹੁਣੇ ASICAFF ਦੇ ਵਿੱਚ ਹੋਈ ਆ, ਸਿਲੈਕਟ ਹੋਈ ਆ। ਸੋ 100 ਤੋਂ ਜ਼ਿਆਦਾ ਮੈਡਲ ਜਿਹੜੇ ਆ ਸ਼ੂਟਿੰਗ ਵਾਲੇ ਬੱਚਿਆਂ ਦੇ ਨੈਸ਼ਨਲ ਲੈਵਲ 'ਤੇ ਨੇ। ਸੋ ਇਸ ਕਰਕੇ ਕਲਚਰਲ ਦੇ ਵਿੱਚ, ਅਕੈਡੈਮਿਕਸ ਦੇ ਵਿੱਚ, ਸਪੋਰਟਸ ਦੇ ਵਿੱਚ ਉਹ ਜਿਹੜੀਆਂ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਨੇ, ਚਾਹੇ ਆਡੀਟੋਰੀਅਮ ਆ, ਟਰੈਕ ਵੀ ਆ, ਸਿੰਥੈਟਿਕ ਟਰੈਕ ਵੀ ਆ 400 ਮੀਟਰ। ਸੋ ਇਹ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਮਾਣਯੋਗ ਬਾਦਲ ਸਾਹਿਬ ਦੀ ਦੇਣ ਆ। ਔਰ ਬੱਚੇ ਜਿਹੜੇ ਹੈਗੇ ਨੇ ਸਾਡੇ ਕੋਲ, ਇਕੱਲੇ ਪੰਜਾਬ ਦੇ ਨਹੀਂ, ਹਰਿਆਣਾ ਤੋਂ, ਹਿਮਾਚਲ ਤੋਂ, ਯੂਪੀ ਤੋਂ, ਰਾਜਸਥਾਨ ਤੋਂ, ਮੰਡੀ ਡੱਬ ਵਾਲੀ ਦਾ ਖਾਸ ਯੋਗਦਾਨ ਆ। ਅਸੀਂ ਚਾਹੁੰਦੇ ਹਾਂ ਕਿ ਹੋਰ ਦੁਨੀਆ ਦਾ ਮੇਰੇ ਦਿਲੋਂ ਅਰਦਾਸ ਹੈ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਬੱਚੇ, ਹਮੇਸ਼ਾ ਪ੍ਰਾਪਤੀ ਹਾਸਲ ਕਰਦੇ ਰਹਿਣ, ਹੋਰ ਵੀ ਤਗਮੇ, ਹੋਰ ਵੀ ਮੈਡਲ ਕਾਲਜ ਲਈ ਆਉਣ। ਨਾਮ ਅੱਗੇ ਬਹੁਤ ਰੋਸ਼ਨ ਕੀਤਾ ਬੱਚੇ ਨੇ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ, ਇਹ ਹੋਰ ਤੁਹਾਡਾ ਨਾਮ, ਆਪਣੇ ਪੇਰੈਂਟਸ ਦਾ ਨਾਮ, ਇਸ ਪਿੰਡ ਦਾ ਨਾਮ, ਇਸ ਕਾਲਜ ਦਾ ਨਾਮ ਰੋਸ਼ਨ ਹੁੰਦਾ ਰਹੇ, ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਕੀ ਨਾਮ ਜੀ? ਕਰਨਲ ਆਨੰਦ ਸਰੂਪ। ਓਕੇ ਜੀ ਸਰ, ਤੁਸੀਂ ਕੀ ਜ਼ਿੰਮੇਵਾਰੀ ਸਾਂਭਦੇ ਹੋ ਜੀ? ਮੈਂ ਇੱਥੇ ਇੱਕ ਬੜਾ ਯੂਨੀਕ ਇੰਸਟੀਚਿਊਟ ਹੈ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਮਦਰ ਦੇ ਨਾਂ 'ਤੇ ਮਾਤਾ ਜਸਵੰਤ ਕੌਰ ਮੈਮੋਰੀਅਲ ਸਕੂਲ ਖੋਲ੍ਹਿਆ ਹੈਗਾ ਜੀ। ਇਹ ਸਿਰਫ ਜਿਹੜੇ ਸਭ ਤੋਂ ਪਿਛੜੇ ਹੋਏ ਬੱਚੇ ਹੈ, ਗਰੀਬ ਤੋਂ ਗਰੀਬ ਘਰਾਂ ਦੇ ਬੱਚੇ ਹੈ, ਉਹਨਾਂ ਨੂੰ ਫਰੀ ਐਜੂਕੇਸ਼ਨ, ਫਰੀ ਕਿਤਾਬਾਂ, ਫਰੀ ਜਿੰਨੀਆਂ ਵੀ ਫੈਸਿਲਿਟੀਜ਼ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ, ਚਾਹੇ ਕੱਪੜੇ ਹੈ, ਟਰਾਂਸਪੋਰਟ ਹੈ, ਖਾਣਾ ਹੈ, ਅਸੀਂ ਪ੍ਰੋਵਾਈਡ ਕਰਦੇ ਹਾਂ। ਓਕੇ ਜੀ। ਔਰ ਜਿਹੜੇ ਸਾਡੇ ਸਕੂਲ ਦੇ ਹੈਗਾ, ਸਿਰਫ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਹੀ ਨਹੀਂ, ਬਲਕਿ ਸਪੋਰਟਸ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਨੈਸ਼ਨਲ ਲੈਵਲ ਤੱਕ ਪੰਜਾਬ ਨੂੰ ਰਿਪ੍ਰੈਜੈਂਟ ਕੀਤਾ ਹੈਗਾ। ਥੈਂਕ ਯੂ ਸੋ ਮਚ ਸਰ, ਬਹੁਤ ਵਧੀਆ ਲੱਗੀ ਗੱਲਬਾਤ ਕਰਕੇ ਸਰ ਹੋਰਾਂ ਨੇ ਵਿਚਾਰ ਸਾਂਝੇ ਕੀਤੇ। ਸੋ ਪ੍ਰਿੰਸੀਪਲ ਸਰ ਨੇ ਜਿਵੇਂ ਦੱਸਿਆ ਜੀ, ਬੱਚੇ ਕਲਚਰਲ ਐਕਟੀਵਿਟੀਜ਼ ਦੀ ਗੱਲ ਹੋਵੇ, ਭਾਵੇਂ ਖੇਡਾਂ ਹੋਣ, ਭਾਵੇਂ ਪੜ੍ਹਾਈ ਹੋਵੇ, ਤਾਂ ਇੱਥੋਂ ਦੇ ਵਿਦਿਆਰਥੀਆਂ ਨੇ ਹਮੇਸ਼ਾ ਨਾਮ ਰੋਸ਼ਨ ਕੀਤਾ ਜੀ, ਕਾਲਜ ਦਾ, ਮਾਪਿਆਂ ਦਾ, ਇਸ ਪਿੰਡ ਦਾ, ਸਰ ਹੋਰਾਂ ਦਾ, ਸਾਰੇ ਸਟਾਫ ਮੈਂਬਰ ਦਾ, ਮੈਂ ਸਾਰਿਆਂ ਨੂੰ ਥੈਂਕਸ ਕਰਦਾ। ਅਤੇ ਜਾਣ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ, ਤੁਸੀਂ ਸੰਮੀ ਇੰਜੋਏ ਕੀਤੀ ਸੀ, ਔਰ ਇੱਕ ਮੇਰੀ ਭੈਣ ਨੇ ਰਾਜਸਥਾਨੀ ਡਾਂਸ ਵੀ ਕੀਤਾ ਸੀਗਾ, ਉਹ ਮੈਂ ਇੱਕ ਵਾਰ ਫਿਰ ਤੋਂ ਕਹਿੰਦਾ ਕਿ ਤੁਸੀਂ ਜਦੋਂ ਸਿੱਖੋਗੇ ਉਦੋਂ ਹੀ ਉਹਨੂੰ ਟਰਾਈ ਕਰਿਓ, ਕਿਉਂਕਿ ਨਾਲ ਨਾਲ ਸੁਨੇਹਾ ਦੇਣ ਦਾ ਵੀ ਸਾਡਾ ਮਕਸਦ ਹੁੰਦਾ। ਔਰ ਗਿੱਧੇ ਦੀ ਟੀਮ ਜਿੱਥੇ ਵੀ ਹੈਗੀ ਹੈ, ਉਹ ਮੈਂ ਹੁਣ ਕਹੂੰਗਾ ਵੀ ਗਿੱਧੇ ਦੀ ਟੀਮ ਜ਼ਰੂਰ। ਸੋ ਅਸੀਂ ਹੁਣ ਗਿੱਧਾ ਇੰਜੋਏ ਕਰਾਂਗੇ ਜੀ ਕੁੜੀਆਂ ਦਾ। ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ ਸਰ। ਸੋ ਮੈਨੂੰ ਪਤਾ ਲੱਗਿਆ ਜਿਵੇਂ ਬੱਚਿਆਂ ਨੂੰ ਬੱਚਿਆਂ ਦਾ ਪਤਾ ਹੁੰਦਾ ਕਿ ਜੀ ਉਹ ਖੇਡਦਾ ਹੈ ਜੀ ਅਤੇ ਉਹ ਗਾਉਂਦਾ ਹੈ ਜੀ, ਉਵੇਂ ਹੀ ਮੈਨੂੰ ਮੈਡਮ ਨੇ ਦੱਸਿਆ ਕਿ ਉੱਧਰੋਂ ਬੋਲੀਆਂ ਵੀ ਪੈਣਗੀਆਂ ਅਤੇ ਇੱਧਰੋਂ ਇਹ ਮੈਡਮ ਗਾਉਂਦੇ ਨੇ, ਅਤੇ ਇਹਨਾਂ ਨੇ ਫਿਰ ਹੌਲੀ ਜਿਹੀ ਆ ਕਿ ਇੱਕ ਇੱਕ ਸਟੈਪ ਹਮ ਵੀ ਡਾਲੇਂਗੇ। ਤੁਸੀਂ ਵੀ ਜ਼ਰੂਰ ਇੱਕ ਇੱਕ ਸਟੈਪ ਪਾਇਓ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਦੋ ਵਾਰੀ ਸਤਿ ਸ਼੍ਰੀ ਅਕਾਲ ਜੀ, ਦੋ ਵਾਰੀ ਸਤਿ ਸ਼੍ਰੀ ਅਕਾਲ ਜੀ। ਚਲਾਓ ਜੀ, ਤੁਸੀਂ ਪਹਿਲਾਂ ਆਪਣਾ ਨਾਮ ਦੱਸੋ ਜੀ। ਹਾਂਜੀ, ਮੇਰਾ ਨਾਮ ਲਤਾ ਅਰੋੜਾ ਹੈ। ਅੱਛਾ ਜੀ। ਮੈਂ ਦਸ਼ਮੇਸ਼ ਗਰਲਸ ਕਾਲਜ ਆਫ ਐਜੂਕੇਸ਼ਨ ਬਾਦਲ ਦੇ ਵਿੱਚ ਟੀਚ ਕਰਦੀ ਹਾਂ। ਟੀਚਿੰਗ ਸਬਜੈਕਟ ਹੈ ਮੇਰੀ ਟੀਚਿੰਗ ਆਫ ਕਾਮਰਸ ਐਂਡ ਟੀਚਿੰਗ ਆਫ ਹਿੰਦੀ। ਓਕੇ ਜੀ। ਅਤੇ ਕੰਪਲਸਰੀ ਤਾਂ ਅਸੀਂ ਨਾਲ ਟੀਚ ਕਰਦੇ ਹੀ ਹਾਂ ਸਬਜੈਕਟਸ, ਬੀਐਡ ਔਰ ਐਮਐਡ ਦੋਨੋਂ ਵਾਸਤੇ। ਓਕੇ ਜੀ। ਅਤੇ ਡਾਂਸ ਦਾ ਸਟੈਪ ਕਰਨਾ ਚਾਹੁੰਦੇ ਸੀ, ਕੋਈ ਮੈਡਮ ਮੇਰੇ ਨਾਲ ਸਾਥ ਦੇਣਗੇ? ਅੱਛਾ ਜੀ। ਹਾਂਜੀ, ਮੈਡਮ ਨੂੰ ਪੁੱਛ ਲਓ ਭਾਵੇਂ ਉਹਨਾਂ ਜੀ ਨਾ ਕਰੇ। ਨਹੀਂ, ਕਿਹਾ ਹੈ ਉਹਨਾਂ ਨੇ। ਅੱਛਾ ਜੀ, ਅੱਛਾ ਸਾਥੀ। ਤੁਹਾਡਾ ਕੀ ਸਬਜੈਕਟ ਹੈ ਜੀ? ਫਿਜ਼ੀਕਲ ਐਜੂਕੇਸ਼ਨ। ਤੁਹਾਡਾ ਫਿਜ਼ੀਕਲ ਐਜੂਕੇਸ਼ਨ, ਠੀਕ ਹੈ ਜੀ, ਠੀਕ ਹੈ ਜੀ। ਕੋਈ ਵੀ ਗਾਣਾ ਲਾਇਓ ਜੀ। ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਇਕੱਲੇ ਬੱਚੇ ਹੀ ਟੈਲੈਂਟਡ ਨਹੀਂ ਹੈਗੇ, ਟੀਚਰਸ ਵੀ ਪੂਰੇ ਟੈਲੈਂਟਡ ਨੇ, ਤੁਹਾਡੀ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਆਓ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਨਵਿੰਦਰ ਦੀਪ ਕੌਰ। ਓਕੇ ਜੀ। ਮੈਂ ਦਸ਼ਮੇਸ਼ ਗਰਲਸ ਕਾਲਜ ਬਾਦਲ ਦੇ ਵਿੱਚ ਕੰਪਿਊਟਰ ਡਿਪਾਰਟਮੈਂਟ ਦੇ ਵਿੱਚ ਟੀਚਰ। ਓਕੇ ਜੀ, ਕੀ ਸੁਣਾਓਗੇ ਸਾਨੂੰ? ਸਰ ਮੈਂ ਗਿੱਧਾ ਬੋਲੀਆਂ। ਗਿੱਧਾ ਸੁਣਾਓਗੇ? ਗਿੱਧਾ ਸੁਣਾ ਦਿਓ, ਬੋਲੀਆਂ ਪਾ ਦਿਓ। ਬੋਲੀਆਂ ਤੇ ਟੱਪੇ। ਅੱਛਾ, ਬੋਲੀ ਬੋਲੀ ਪਾਓ ਜੀ, ਬੋਲੀ ਕੇ ਗਿੱਧਾ ਜੀ ਹੁਣ। ਬੋਲੀਆਂ। ਅੱਛਾ, ਬੋਲੀਆਂ ਪਾਓ ਜੀ, ਚਲੋ। ਸਭ ਤੋਂ ਪਹਿਲਾਂ ਮੈਂ ਤੁਹਾਡਾ ਇਸ ਕਾਲਜ ਦੇ ਵਿੱਚ ਜੀਆਂ ਨੂੰ ਕਰਨਾ ਚਾਹੁੰਦੀ ਹਾਂ। ਤੁਸੀਂ ਕਾਲਜ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਕਾਲਜ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਕਾਲਜ ਤਸ਼ਰੀਫ ਲਿਆਇਆ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆ ਨੂੰ। ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ, ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਮਾਲਵੇ ਦੀ ਜੱਟੀ ਵੇ ਮੈਂ ਗਿੱਧਿਆਂ ਦੀ ਰਾਣੀ,
ਚੰਨ ਵਰਗੀ ਤੇਰੀ ਹੂਰ ਸੋਹਣਿਆ ਮੈਂ ਅਰਸ਼ਾਂ ਦੀ ਨੂਰ ਵੇ ਚੰਡੀਗੜ੍ਹ ਕੋਠੀ ਪਾ ਦੇ ਬਲ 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 ਬਲੇ ਚੰਡੀਗੜ੍ਹ ਕੋਠੀ ਪਾ ਦੇ ਪਿੰਡਾਂ ਵਿੱਚ ਉੜਦੀ ਧੂੜ ਵੇ ਚੰਡੀਗੜ੍ਹ ਕੋਠੀ ਪਾ ਦੇ ਪਿੰਡਾਂ ਵਿੱਚ ਉੜਦੀ ਧੂੜ ਵੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਪਿੰਡ ਸੁਣੀਦਾ ਨਾਲ ਵੇ ਬਈ ਉੱਥੋਂ ਦੇ ਦੋ ਮੁੰਡੇ ਸੁਣੀਦੇ ਉੱਥੋਂ ਦੇ ਦੋ ਮੁੰਡੇ ਸੁਣੀਦੇ ਉੱਠਣ ਪਾਉਂਦੇ ਖਲਵੇ ਬਈ ਖਲਤਾ ਸਾਥੋਂ ਕੁੱਟੀ ਨੀ ਜਾਣੀ ਖਲਤਾ ਸਾਥੋ ਕੁੱਟੀ ਨੀ ਜਾਣੀ ਗੁੱਤੋ ਲੈਂਦੇ ਫੜਵੇ ਮੇਰਾ ਉਡੇ ਡੋਰੀਆ ਮੇਲਾਂ ਵਾਲੇ ਕਰਵੇ ਮੇਰਾ ਉਡੇ ਡੋਰੀਆ ਮੇਲਾਂ ਵਾਲੇ ਕਰਵੇ ਮੇਰਾ ਉਡੇ ਡੋਰੀਆ ਕੀ ਬਾਤ ਹੈ ਕੀ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਗੋਡ ਬਲੈਸ ਯੂ ਗੋਡ ਹਾਂਜੀ ਹਾਂਜੀ ਹੁਣ ਯਾਦ ਆਈ ਮੈਨੂੰ ਵੀ ਯਾਦ ਆਈ ਓਏ ਮੇਰਾ ਨਾਮ ਡਾਕਟਰ ਸਿਮਰਜੀਤ ਕੌਰ ਬਰਾੜ ਮੈਂ ਬੀਐਡ ਕਾਲਜ ਦੇ ਵਿੱਚ ਟੀਚ ਕਰ ਰਹੀ ਹਾਂ ਮੇਰਾ ਟੀਚਿੰਗ ਸਬਜੈਕਟ ਹੈ ਪੰਜਾਬੀ ਐਜੂਕੇਸ਼ਨਲ ਸਾਈਕੋਲੋਜੀ ਮੈਂ ਸ਼ਿਵ ਕੁਮਾਰ ਬਟਾਲਵੀ ਦੀ ਨਜ਼ਮ ਦੋ ਲਾਈਨਾਂ ਸੁਣਾਵਾਂਗੀ ਜ਼ਰੂਰ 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 ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ ਪੀੜ ਦਿਲ ਦੀ ਬੂੰਦ ਬਣ ਕੇ ਅੱਖੀਆਂ ਵਿੱਚ ਆ ਗਈ ਦੂਰ ਤੱਕ ਮੇਰੇ ਨੈਣ ਤੇਰੀ ਪੈੜ ਨੂੰ ਤੱਕ ਦੇ ਰਹੀ ਫੇਰ ਤੇਰੀ ਪੈੜ ਨੂੰ ਰਾਹਾਂ ਦੀ ਮਿੱਟੀ ਖਾ ਗਈ ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ ਥੈਂਕ ਯੂ ਥੈਂਕ ਯੂ ਥੈਂਕ ਯੂ ਦੋ ਲਾਈਨਾਂ ਹੋ ਗਈਆਂ ਜੀ ਪੂਰੀਆਂ ਜੀ ਅੱਛਾ ਜੀ ਅੱਛਾ ਬੜੀ ਮਿਹਰਬਾਨੀ ਜੀ ਬੜੀ ਮੈਂ ਗਿਣੀ ਜਾਂਦਾ ਸੀਗਾ ਜੀ ਇੱਕ ਦੋ ਬਹੁਤ ਵਧੀਆ ਆ ਜਾਓ ਆ ਜਾਓ ਆ ਜਾਓ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਰ ਕੀ ਨਾਂ ਹੈ ਤੁਹਾਡਾ ਸਰ ਹਰਪ੍ਰੀਤ ਕੌਰ ਮੈਂ ਦਸ਼ਮੇਸ਼ ਗਰਲਸ ਕਾਲਜ ਬਾਦਲ ਵਿੱਚ ਪੰਜਾਬੀ ਅਸਿਸਟੈਂਟ ਪ੍ਰੋਫੈਸਰ ਇਨ ਪੰਜਾਬੀ ਕੀ ਬਾਤ ਹੈ ਪਿਛਲੇ 17 ਸਾਲ ਤੋਂ ਪੜ੍ਹਾ ਰਹੀ ਹਾਂ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਐਨਸੀਸੀ ਹਾਰਸ ਰਾਈਡਿੰਗ ਦੀ ਇੰਚਾਰਜ ਵੀ ਹਾਂ ਜੀ ਓਕੇ ਜੀ ਕੀ ਬਾਤ 17 ਸਾਲ ਹੋ ਗਏ ਪੜ੍ਹਾਉਂਦੇ ਨੂੰ ਇੰਨੀ ਮੇਰੀ ਉਮਰ ਹੈ ਜੀ ਦੇਖੋ ਹਾਂਜੀ ਹਾਂਜੀ ਜਿੰਨੀ ਮੇਰੀ ਉਮਰ ਹੈ ਉਹਨਾਂ ਨੂੰ ਪੜ੍ਹਾ ਰਹੇ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਹਾਂਜੀ ਕੀ ਸੁਣਾਓਗੇ ਜੀ ਸਰ ਮੈਂ ਪੁਰਾਣਾ ਸੌਂਗ ਹੈ ਇੱਕ ਖਾਨਦਾਨ ਮੂਵੀ ਦਾ ਅੱਛਾ ਜੀ ਤੁਮੀ ਮੇਰੇ ਮੰਦਿਰ ਤੁਮੀ ਮੇਰੀ ਪੂਜਾ ਓਹੋ ਸੁਣਾਓ ਜੀ 17 ਜਿੰਨਾ ਕੁ ਸੁਣਾਇਆ ਗਿਆ ਜੀ ਈਜ਼ੀਲੀ ਸੁਣਾਓ ਜੀ ਸੁਣਾਓ ਕਿਹਦੇ ਲਈ ਹੈ ਜੀ ਇਹ ਆਬਵੀਅਸਲੀ ਬਸ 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 ਠੀਕ ਹੈ ਜੀ ਰੋਟੀ ਜ਼ਰੂਰ ਦਿਆ ਕਰੋ ਉਹਨਾਂ ਨੂੰ ਘਰ ਜਾ ਕੇ ਗਾਣੇ ਭਾਵੇਂ ਦੋ ਘੱਟ ਗਾ ਲੈ ਰੋਟੀ ਜ਼ਰੂਰ ਦਿਓ ਮੇਰੇ ਭਾਜੀ ਹੋਰਾਂ ਨੂੰ ਹੈ ਜੀ ਹਾਂਜੀ ਠੀਕ ਹੈ ਭਾਜੀ ਵੇਖੋ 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 ਆਬਵੀਅਸਲੀ ਤੁਹਾਡੇ ਕਰਕੇ ਹੈ ਹਾਂਜੀ ਤੁਮੀ ਮੇਰੇ ਮੰਦਿਰ ਤੁਮੀ ਮੇਰੀ ਪੂਜਾ ਤੁਮੀ ਦੇਵਤਾ ਹੋ ਤੁਮੀ ਦੇਵਤਾ ਹੋ ਤੁਮੀ ਮੇਰੇ ਮੰਦਿਰ ਤੁਮੀ ਮੇਰੀ ਪੂਜਾ ਤੁਮੀ ਦੇਵਤਾ ਹੋ ਦੇ ਛੱਲੇ ਪਾਪੀਏ
ਬਹੁਤ ਵਧੀਆ ਲੱਗਿਆ ਜੀ ਅੱਜ ਦਸ਼ਮੇਸ਼ ਕਾਲਜ ਗਰਲਸ ਪਿੰਡ ਬਾਦਲ ਦੇ ਵਿੱਚ। ਅਗਲੇ ਹਫ਼ਤੇ ਇੱਕ ਹੋਰ ਕਾਲਜ ਦੇ ਵਿੱਚ ਮਿਲਾਂਗੇ। ਆਈ ਹੋਪ ਤੁਹਾਨੂੰ ਪ੍ਰੋਗਰਾਮ ਵਧੀਆ ਲੱਗਿਆ ਹੋਊਗਾ। ਅਗਲੇ ਹਫ਼ਤੇ ਇੱਕ ਹੋਰ ਕਾਲਜ ਦੇ ਵਿੱਚ ਮਿਲਦੇ ਹਾਂ। ਕੀਪ ਸਪੋਰਟ ਕਰਦੇ ਰਹੋ ਰਵਨੀਤ ਨੂੰ, ਪਿਆਰ ਕਰਦੇ ਰਹੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਸੋ ਮਚ, ਖਿੱਚ ਕੇ ਤਾੜੀ ਤੋੜੀ। ਥੈਂਕਸ ਫੋਰ ਵਾਚਿੰਗ ਕੰਟੀਨਿਊ ਮੰਡੀਰ ਔਰ MH1 ਕੰਟੀਨਿਊ ਮੰਡੀਰ ਦੇ ਇਸ ਯੂਟਿਊਬ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਤਾਂ ਕਿ ਅਗਲੇ ਸ਼ੋਅਜ਼ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਹੈ ਉਹ ਤੁਹਾਨੂੰ ਮਿਲਦੀ ਰਹੇ। ਥੈਂਕ ਯੂ ਸੋ ਮਚ।